दुनिया के हर कोने विच बैठे सारे ही सत्कारयोग पंजाबियों का एक बार फिर मैं रेडियो चन्न परदेसी दे वेड़े दे विच स्वागत करदा जी। मैं तुहाडा अपना दोस्त ते होस्ट गुरजीत सिंह ते मैं हाजिर हाँ जी तुहाडा सारयां दा अपना प्रोग्राम लैके शो गुरजीत दा। हर रोज़ की तरह जी सब तो पहला चलते हैं अज के दिन जानी कि अज तारीख 4 मई सन 2021 करते हैं। अज के पिछोकड़ वाल एक झाती 1854 के विच भारत की पहली डाक टिकट रस्मी तौर पर जारी की गई। 1896 के विच लंदन के डेली मेल का पहला अखबार सीगा जो डेली मेल उसका पहला प्रकाशन किया गया। 1924 के विच पैरिस दे विच 8वीं ओलंपिक खेडां दा शुरुआत की गई। 1983 दे विच चीन ने परमाणु परीक्षण किया। ये सीगा जी जानी कि अज दे दिन 4 मई का पिछोकड़ इतिहास। ते हुण गल करदे आं जी अपने अज दे प्रोग्राम दी, क्योंकि अज साडी जिंदगी दे विच साडा एक विशा जिहड़ा है वह बहुत ज़्यादा अहमियत है। हर एक काम करन तो पहला असी किते ना किते उस चीज़ नू अपने नाल रखन दी कोशिश करदे आं। इत्थों तक कि असी कई बार अपने घर दीआं गल्लां बातां जां अपने काम कार जां कई बार अपने परिवारिक मैंबरां नू भी उस चीज़ पिछे एक पासे नू कर दिंदे आं। बिल्कुल जी, वह है साडी जिंदगी दे विच अहमियत रखण वाला मोबाइल। बिल्कुल जी, अज दुनिया दे विच मोबाइल दा की हालात ने, साडी जिंदगी दे उत्ते उस मोबाइल दे की असर ने, की उस मोबाइल दे नाल सानू फायदे हुंदे ने जां की नुकसान ने, इन्हां सारियां गल्लां बातां उत्ते अज आपां विचार वटांदरा करांगे। ते तुसीं भी कॉल कर सकदे हो, ते कॉल करन वास्ते जिहड़े नंबर ने जी उहनां दा भी तुहानू मैं जाणू करा दां। यूनाइटेड स्टेट 815-676-0004, कैलीफोर्निया 5591121128, वैनकूवर 7788196383, ऑस्ट्रेलिया 0390134419, हांगकांग 8170136, यूनाइटेड किंगडम 32872145, यूके 4433099811109, ते भारत दा नंबर है जी 9888909139। इन्हां नंबरां दे राही राबता करके तुसी अज मोबाइल दे संबंधी विषय दे उत्ते गल्लबात कर सकदे हो, मोबाइल दी दुनिया दे उत्ते गल्लबात कर सकदे हो। क्योंकि हर एक पासे आपां जदों भी किते गल्लबात करदे आं, जे अज भी आपां रेडियो चन्न परदेसी के माध्यम राही सारी दुनिया के हर एक बैठे पंजाबियों के नाल गलबात कर रहे हैं, वो भी साड़ी मोबाइल के नाल ही होंदी हुंदी है। तो किते ना किते बहुत सारे इंसान ने जिहड़ा इस टैक्नोलॉजी का बहुत ज़्यादा फायदा लैंदे ने, ते पर किते ना किते कुछ इंसान ने जिहड़ा इसका गलत प्रयोग करते हैं। तो गल टैक्नोलॉजी की है जी, ये एक बहुत ही वधिया टूल है जिस दे राही असी अपनी जिंदगी दे नाल हर एक पहलू दे वको आप किते ना किते दूर दराडे बैठिया दे नाल सांझ पा सकते हैं। जिमें कि इस वक्त रेडियो चन्न परदेसी दे माध्यम राही असी पूरी दुनिया दे विच बैठे सारे किते हर एक पंजाबी दे नाल जदों भी असी प्रोग्राम करते हैं किते ना किते उन्हां दे नाल गल्लबात साडी इस मोबाइल दे साधन दे नाल ही हुंदी है। ते बहुत होर कई गल्लां बातां ने जिन्हां दे उत्ते असी विचार वटांदरा कर सकदे हां, ते तुसीं भी अपने विचारां दी सांझ पाइओ। तुहाडी जिंदगी दे विच मोबाइल ने की कुछ बदलाव लियांदे ने उहनां उत्ते आपां विचार वटांदरा करांगे। ते तुसीं सुनो एक गीत, फिर करदे हां जी आपां मोबाइल दे उत्ते गल्लबात। बिल्कुल जी, कहिंदे ने हर एक इंसान कोले अज समां नहीं हैगा कि ओह अपने रिश्तेदारां दा जां अपने
ਭੈਣ ਭਰਾਵਾਂ ਦੇ ਨਾਲ ਸਮਾਂ ਬਿਤਾ ਸਕੇ, ਕਿਉਂਕਿ ਜ਼ਿਆਦਾ ਜਿਹੜੇ ਕਈ ਇਨਸਾਨ ਜਿਹੜੇ ਨੌਕਰੀ ਪੇਸ਼ਾ ਕਰਦੇ ਨੇ ਉਹਨਾਂ ਨੂੰ ਆਪਣੇ ਕੰਮਾਂ ਕਾਰਾਂ ਤੋਂ ਛੁੱਟੀ ਨਹੀਂ ਮਿਲਦੀ। ਅਤੇ ਜਾਂ ਫਿਰ ਅੱਜ ਗੱਲ ਕਰੀਏ, ਕੁਛ ਹਾਲਾਤ ਸਾਡੇ ਐਸੇ ਹੋਏ ਪਏ ਨੇ ਵੀ ਅਸੀਂ ਕਿਤੇ ਆ ਜਾ ਨਹੀਂ ਸਕਦੇ, ਕਿਉਂਕਿ ਹਰ ਇੱਕ ਇਨਸਾਨ ਕਿਤੇ ਨਾ ਕਿਤੇ ਆਪਣਿਆਂ ਨੂੰ ਚੇਤੇ ਜ਼ਰੂਰ ਰੱਖਦਾ ਅਤੇ ਯਾਦ ਜ਼ਰੂਰ ਕਰਦਾ, ਪਰ ਕਿਸੇ ਗੱਲ ਕਰਕੇ ਜਾਂ ਕਿਸੇ ਮਜਬੂਰੀ ਕਰਕੇ ਉਹ ਅੱਜ ਇਸ ਜ਼ਿੰਦਗੀ ਦੇ ਸਮੇਂ ਦੇ ਵਿੱਚੋਂ ਆਪਣਾ ਸਮਾਂ ਨਹੀਂ ਕੱਢ ਕੇ ਉਹਨਾਂ ਨੂੰ ਮੁਲਾਕਾਤ ਨਹੀਂ ਕਰ ਸਕਦਾ। ਪਰ 21ਵੀਂ ਸਦੀ ਦੇ ਵਿੱਚ ਵਿਗਿਆਨ ਨੇ ਸਾਨੂੰ ਇੱਕ ਐਸਾ ਵਿਲੱਖਣ ਚੀਜ਼ ਦਿੱਤੀ ਜਿਸ ਦੀ ਸਹਾਇਤਾ ਦੇ ਨਾਲ ਅਸੀਂ ਆਪਣੇ ਦੋਸਤਾਂ ਰਿਸ਼ਤੇਦਾਰਾਂ ਨਾਲ ਜੁੜ ਸਕਦੇ ਹਾਂ, ਅਤੇ ਉਹ ਜਿਹੜੀ ਡਿਵਾਈਸ ਹੈ ਜੀ, ਉਸਦਾ ਨਾਮ ਹੈ ਮੋਬਾਈਲ ਫੋਨ। ਅਤੇ ਬਿਲਕੁਲ ਜਦੋਂ ਮੋਬਾਈਲ ਫੋਨ ਦੀ ਗੱਲ ਹੁੰਦੀ ਹੈ ਤਾਂ ਮੈਨੂੰ ਲੱਗਦਾ ਹਰ ਇੱਕ ਇਨਸਾਨ ਕੋਲ ਅੱਜ ਹੋਰ ਕੁਛ ਕੰਮ ਕਾਰ ਹੋਵੇ ਜਾਂ ਨਾ ਹੋਵੇ, ਪਰ ਉਸ ਇਨਸਾਨ ਦੇ ਹੱਥ ਦੇ ਵਿੱਚ ਮੋਬਾਈਲ ਜ਼ਰੂਰ ਹੁੰਦਾ। ਅਤੇ ਅਕਸਰ ਅਸੀਂ ਦੇਖਦੇ ਹਾਂ, ਮੈਂ ਤਾਂ ਆਪਣੀ ਲਾਈਫ ਦੇ ਵਿੱਚ ਜਿੰਨੇ ਕੁ ਵੀ ਦੇਖਦਾ ਵੀ ਕਈਆਂ ਦੇ ਕੋਲ, ਜਿਨ੍ਹਾਂ ਕੋਲ ਕੰਮ ਕਾਰ ਬਿਲਕੁਲ ਵੀ ਨਹੀਂ ਹੈਗਾ, ਉਹਨਾਂ ਕੋਲ ਵੀ ਬਹੁਤ ਜ਼ਿਆਦਾ ਮਹਿੰਗੇ ਫੋਨ ਨੇ। ਫਿਰ ਮੈਂ ਕਈ ਵਾਰੀ ਸੋਚਦਾ ਵੀ ਯਾਰ, ਇਹ ਇਸ ਇਨਸਾਨ ਨੇ ਆਪਣੇ ਜਿੰਨੇ ਵੀ ਪੈਸੇ ਕਮਾਏ ਤਾਂ ਕਿਤੇ ਨਾ ਕਿਤੇ ਉਸ ਮੋਬਾਈਲ ਦੇ ਉੱਤੇ ਲਗਾਤੇ, ਕਿਉਂਕਿ ਅੱਜ ਸਾਡੀ ਇਹ ਮਜਬੂਰੀ ਬਣ ਚੁੱਕੀ ਹੈ। ਅਤੇ ਕਿਤੇ ਨਾ ਕਿਤੇ ਜਦੋਂ ਅਸੀਂ ਮੋਬਾਈਲ ਫੋਨਾਂ ਦੇ ਰਾਹੀਂ ਦੋਸਤਾਂ ਰਿਸ਼ਤੇਦਾਰਾਂ ਨਾਲ ਚੰਗੀ ਤਰ੍ਹਾਂ ਜਿਨ੍ਹਾਂ ਨੂੰ ਜਾਣਦੇ ਹਾਂ ਜਾਂ ਉਹਨਾਂ ਨਾਲ ਗੱਲਬਾਤ ਨਹੀਂ ਕਰ ਸਕਦੇ, ਤਾਂ ਇਸ ਟੈਕਨੋਲੋਜੀ ਦੇ ਸਮੇਂ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਮੋਬਾਈਲ ਦੇ ਵਿੱਚ ਕਈ ਐਪਸ ਨੇ ਜਿਵੇਂ ਫੇਸਬੁੱਕ, ਵਟਸਐਪ, ਟਵਿੱਟਰ, ਜੀਮੇਲ, ਇਹਨਾਂ ਦੇ ਰਾਹੀਂ ਇੰਟਰਨੈਟ ਦੇ ਰਾਹੀਂ ਜੁੜ ਕੇ ਅਸੀਂ ਆਪਣੀਆਂ ਗੱਲਾਂ ਬਾਤਾਂ ਉਹਨਾਂ ਸਾਰੇ ਹੀ ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਦੇ ਨਾਲ ਸਾਂਝੀਆਂ ਕਰ ਲੈਂਦੇ ਹਾਂ, ਜਿਨ੍ਹਾਂ ਨੂੰ ਅਸੀਂ ਬਹੁਤ ਲੰਬਾ ਸਮਾਂ ਹੋ ਜਾਂਦਾ ਮਿਲ ਨਹੀਂ ਪਾਉਂਦੇ। ਅਤੇ ਕਈ ਵਾਰ ਜਦੋਂ ਕਿ ਜਈਆਂ ਦੇ ਬੱਚੇ ਬਾਹਰ ਮੁਲਕਾਂ ਦੇ ਵਿੱਚ ਚਲੇ ਜਾਂਦੇ ਨੇ ਤਾਂ ਅਕਸਰ ਪਹਿਲਾਂ ਸਮੇਂ ਦੀ ਗੱਲ ਕਰੀਏ ਤਾਂ ਜਦੋਂ ਕਿਸੇ ਇਨਸਾਨ ਨੇ ਬਾਹਰ ਜਾਣਾ ਤਾਂ ਬਹੁਤ ਔਖਾ ਲੱਗਦਾ ਹੁੰਦਾ ਸੀ। ਹਰ ਇੱਕ ਪਰਿਵਾਰਿਕ ਮੈਂਬਰ ਨੂੰ ਇਹ ਬੜਾ ਫਿਕਰ ਹੁੰਦਾ ਸੀ ਕਿ ਮੇਰਾ ਪੁੱਤਰ ਜਾਂ ਮੇਰਾ ਭਰਾ ਜਾਂ ਮੇਰੀ ਭੈਣ ਜਾਂ ਮੇਰਾ ਕੋਈ ਰਿਸ਼ਤੇਦਾਰ ਜਿਹੜਾ ਵੀ ਬਾਹਰਲੇ ਮੁਲਕ ਜਾ ਰਿਹਾ ਤਾਂ ਉਸ ਮੁਲਕ ਦੇ ਵਿੱਚ ਜਾ ਕੇ ਉਹ ਇਨਸਾਨ ਆਪਣੀ ਜ਼ਿੰਦਗੀ ਨੂੰ ਕਿੱਦਾਂ ਬਤੀਤ ਕਰੇਗਾ। ਕਿਉਂਕਿ ਤੁਸੀਂ ਵੀ ਇਸ ਵਕਤ ਦੁਨੀਆ ਦੇ ਹਰ ਕੋਨੇ ਵਿੱਚ ਬੈਠੇ ਸਾਰੇ ਹੀ ਸਤਿਕਾਰਯੋਗ ਪੰਜਾਬੀ ਸੁਣ ਰਹੇ ਹੋ ਇਸ ਪ੍ਰੋਗਰਾਮ ਨੂੰ, ਅਤੇ ਕਿਤੇ ਨਾ ਕਿਤੇ ਜਦੋਂ ਤੁਸੀਂ ਆਪਣੇ ਪਿੰਡ ਜਾਂ ਆਪਣੇ ਸ਼ਹਿਰ ਨੂੰ ਛੱਡ ਕੇ ਬਾਹਰਲੇ ਮੁਲਕ ਦੀ ਧਰਤੀ 'ਤੇ ਆਏ ਹੋਗੇ ਅਤੇ ਉਹ ਸਮਾਂ ਜਦੋਂ ਦਾ ਮੋਬਾਈਲ ਦਾ ਨਹੀਂ ਹੁੰਦਾ ਸੀ, ਤਾਂ ਉਸ ਸਮੇਂ ਤੁਸੀਂ ਆਪਣੇ ਉਸ ਪਿਛੋਕੜ ਸਮੇਂ ਨੂੰ ਚੇਤੇ ਕਰਕੇ ਦੇਖੋ ਕਿ ਉਸ ਸਮੇਂ ਦੇ ਵਿੱਚ ਜਦੋਂ ਤੁਸੀਂ ਆਏ ਸੀ ਤਾਂ ਉਸ ਸਮੇਂ ਉਹ ਆਪਣੇ ਪਿੱਛੇ ਪਰਿਵਾਰਾਂ ਦਾ ਕੀ ਹਾਲ ਸੀ। ਕਿਉਂਕਿ ਕਿਤੇ ਨਾ ਕਿਤੇ ਸਭ ਤੋਂ ਵੱਡੀ ਜਿਹੜਾ ਦੁੱਖ ਹੁੰਦਾ ਜੀ, ਉਹ ਸਾਡੇ ਪਰਿਵਾਰ ਦੇ ਵਿੱਚ ਸਾਡੀ ਮਾਂ ਨੂੰ ਹੁੰਦਾ ਜਾਂ ਫਿਰ ਕਿਸੇ ਭੈਣ ਨੂੰ, ਕਿਸੇ ਘਰਵਾਲੀ ਨੂੰ ਜਾਂ ਕਿਸੇ ਵੀਰ ਨੂੰ। ਹਰ ਇੱਕ ਇਨਸਾਨ ਕਿਤੇ ਨਾ ਕਿਤੇ ਆਪਣੇ ਆਪਣੇ ਸਮੇਂ ਦੇ ਵਿੱਚ ਆਪਣੇ ਆਪਣੇ ਰੰਗ ਰੂਪ ਦੇ ਵਿੱਚ ਉਸ ਦਰਦ ਨੂੰ ਬਿਆਨ ਨਹੀਂ ਕਰ ਪਾਉਂਦਾ, ਪਰ ਕਿਤੇ ਨਾ ਕਿਤੇ ਉਸ ਦੀ ਕਮੀ ਬੜੀ ਰੜਕਦੀ ਹੁੰਦੀ ਹੈ ਕਿ ਮੇਰਾ ਵੀਰ ਜਾਂ ਮੇਰਾ ਭਰਾ ਉਹ ਜਿਹੜਾ ਬਾਹਰਲੇ ਮੁਲਕ ਦੇ ਵਿੱਚ ਗਿਆ ਹੋਇਆ, ਤਾਂ ਕਿਤੇ ਨਾ ਕਿਤੇ ਉਸ ਦੀ ਜਦੋਂ ਯਾਦ ਆਉਂਦੀ ਸੀ ਤਾਂ ਉਸ ਸਮੇਂ ਫਿਰ ਕੀ ਕਹਿੰਦਾ, ਉਹ ਕੁਛ ਸਮੇਂ ਬਾਅਦ ਜਦੋਂ ਟੈਲੀਫੋਨ ਆ ਗਏ ਸੀਗੇ ਤਾਂ ਟੈਲੀਫੋਨ ਦੇ ਯੁੱਗ ਦੇ ਵਿੱਚ ਫਿਰ ਫੋਨ ਹਰ ਘਰ ਦੇ ਵਿੱਚ ਨਹੀਂ ਹੋਇਆ ਕਰਦੇ ਸੀ, ਤਾਂ ਹਰ ਇੱਕ ਇਨਸਾਨ ਉਸ ਟੈਲੀਫੋਨ ਨੂੰ ਆਪਣੇ ਘਰਾਂ ਦੇ ਵਿੱਚ ਨਹੀਂ ਲਗਵਾ ਸਕਦਾ ਸੀ, ਕਿਉਂਕਿ ਹਰ ਇੱਕ ਦੀ ਉਹ ਸਮਰੱਥਾ ਤੋਂ ਬਾਹਰ ਸੀ। ਪਰ ਜਿਨ੍ਹਾਂ ਘਰਾਂ ਦੇ ਵਿੱਚ ਫੋਨ ਲੱਗਿਆ ਹੁੰਦਾ ਸੀ ਅਤੇ ਫਿਰ ਉਹਨਾਂ ਦਾ ਨੰਬਰ ਉਸ ਬਾਹਰਲੇ ਮੁਲਕ ਦੇ ਵਿੱਚੋਂ ਜਦੋਂ ਉਹ ਘੰਟੀ ਵੱਜਦੀ ਸੀ ਤਾਂ ਫਿਰ ਪਹਿਲਾ ਫੋਨ ਤਾਂ ਇਹ ਹੁੰਦਾ ਸੀ ਕਿ ਤੁਸੀਂ ਵੇਟ ਕਰੋ ਨਹੀਂ, ਮੈਂ ਉਹਨਾਂ ਨੂੰ ਬੁਲਾ ਕੇ ਲਿਆਉਣਾ, ਤੁਸੀਂ 10-15 ਮਿੰਟਾਂ ਬਾਅਦ ਫਿਰ ਫੋਨ ਕਰਿਓ। ਅਤੇ 10-15 ਮਿੰਟਾਂ ਬਾਅਦ ਜਦੋਂ ਜੀ ਉਹ ਪਰਿਵਾਰਿਕ ਮੈਂਬਰ ਉਹਨਾਂ ਦੇ ਘਰ ਆ ਕੇ ਬਹਿ ਜਾਣਾ, ਅਤੇ ਫਿਰ ਇੱਕ ਤਾਂ ਉੱਥੇ ਬੈਠਿਆਂ ਨੂੰ ਜਦੋਂ ਫੋਨ ਕੁਛ ਲੇਟ ਹੋ ਜਾਣਾ ਤਾਂ ਉਹਨਾਂ ਨੇ ਆਪਸ ਦੇ ਵਿੱਚ ਗੱਲਾਂ ਬਾਤਾਂ ਦੀ ਸਾਂਝ ਪਾਉਣੀ, ਕਿਤੇ ਨਾ ਕਿਤੇ ਆਪਣੇ ਜ਼ਿੰਦਗੀ ਦੇ ਉਤਾਰ ਚੜ੍ਹਾਅ ਨੂੰ ਸਾਂਝੇ ਕਰਨਾ। ਅਤੇ ਫਿਰ ਉਸ ਤੋਂ ਬਾਅਦ ਜਦੋਂ ਫੋਨ ਆ ਜਾਣਾ, ਅਤੇ ਬਹੁਤ ਹੀ ਜ਼ਿਆਦਾ ਮੈਂ ਆਪਣੀ ਲਾਈਫ ਦੇ ਵਿੱਚ ਦੇਖੇ ਨੇ, ਕਿਉਂਕਿ ਮੈਂ ਵੀ ਕੁਛ ਸਮਾਂ STD ਦੇ ਉੱਤੇ ਕੰਮ ਕੀਤਾ, ਮੇਰੇ ਨਾਨਕੇ
STD लगाई सीगी ते उस वक्त मेरे नाना जी ने फिर जदों मैनू उत्थे बुलाया तो फिर मैं उस STD उत्ते ते बैठ के बहुत सारे लोगों दीआं अज मैनू यादां ताजियां हो जा रहीआं कि किते ना किते जदों उह अपने परिवारिक मैंबरां दे नाल गल्लबात करदे सी तां उहनां दीआं अक्खां नम हो जांदीआं सी किते ना किते उह उहनां नूं याद करदे होए हर वक्त जरूरी नहीं कि वह कोई खुशी की गल सी जा कोई गमी की गल करते हुए नम हो जाते हैं। कई बार जो इंसान साढ़े तो दूर चला जाता है उस दियाँ यादा इन्निया ज़्यादा हो जाए फिर उस इंसान नू असी जो चेते करते हैं तो फिर किते ना किते असी उसनू अपनिया यादा के चरोख्या दे विचों नहीं कढ सकते तो किते ना किते असी अपनिया अखा दे विचों जिहड़े ओ हंझू हुंदे ने उन्हां नू भी नहीं रोक सकते। तो तुसीं भी अपनी जिंदगी दे कुछ ऐसे पलों नू सांझा करना चाहते हो तो कॉल कर सकते हो जी 9888909139 दे उत्ते क्योंकि इस वक्त रेडियो चन्न परदेसी ते तुसी सारे ही जुड़े हुए हो तो अपनिया उन्हां तरोताजा गल्लां नू उन्हां यादां नू सांझियां कर सकते हो किते ना किते इस युग दे विच जिहड़ी अज टैक्नोलॉजी है उस तो असी वांझे सी पर उस जदों वो समा नहीं सी फिर उस समय नूं असी अपनी जिंदगी दे विच किस तरह हंडाया अपने कामकारां नूं किस तरह किया मोबाइल की दुनिया दा किस तरह अज दे युग दे विच साडे ते असर कर रहा इन्हां सारियां गल्लां दे बातां दे उत्ते तुसी अपनी यादां जां फिर अपने विचारां दी सांझ पा सकदे हो रेडियो चन्न परदेसी दे माध्यम राही। तुसी करो जी इक गीत दा आनंद ते फिर आपां करदे हां गल्लां बातां होर। बिल्कुल जी बिल्कुल कहिंदे ने मेरे दिल का टैलीफोन किते ना किते साडे रेडियो चन्न परदेसी दे सारे स्रोतियां वास्ते साडी भी है दिल दे विच्चों इह रिंगटोना बजदियां रहिंदियां ने भी सानू भी साडे भी वो जिहड़े सत्कारयोग स्रोते ने जदों फोन करदे ने तां साडे दिलां दे विच किते ना किते आपणियां नूं मिलण दी वह खुशी बड़ी उजागर हुंदी है। तो जेकर मोबाइल की गल करिए जी तो दुनिया का सब तो पहला जिहड़ा मोबाइल फोन सी मार्टिन कूपर नामक एक अमरीकी इंजीनियर वालों तैयार किया गया सी जिन्होंने यह 3 अप्रैल 1973 दुनिया के सामने पेश किया। ये दुनिया का पहला मोबाइल फोन सी जो लोगों वास्ते बनाया गया सी। इस तो पहला रेडियो फोन या फिर वायरलैस फोन उपलब्ध होया करते सी पर ज़्यादा तो ज़्यादा वरतों उन्हां दी सिर्फ ते सिर्फ फौज दे विच कम्मां कारां दे विच कीती जांदी सी। अक्सर असी याद होगा भी जदों भी किते फौज दे असी उस समय फिल्मां दे विच देखदे सी तां एक रिसीवर कन्न नूं लग्या हुंदा सी ते एक हथ दे विच फड़िया हुंदा सी तां अक्सर वह फौज दे सीना नूं याद करके असी उस समय नूं चेते कर सकदे हां। ते जो उस तों बाद मार्टिन कूपर नूं विश्व के पहले मोबाइल की सिरजना करन दे उत्ते संचार खेत्र दे विच एक शानदार अवार्ड दिता गया जिस अवार्ड नूं उन्हां नूं 2013 दे विच मार्कोनी अवार्ड दे नाल सन्मानित किया गया क्योंकि किते ना किते जदों कोई भी इंसान टैक्नोलॉजी नूं विकसित करदा तां उह कुछ ना कुछ उस टैक्नोलॉजी संबंधी सानूं जानकारियां भी दिंदा है किते ना किते जदों भी कोई टैक्नोलॉजी आई है तां उस दे कुछ चंगे फायदे भी हुंदे ने ते कुछ ना कुछ उन्हां दा माड़ा असर भी हुंदा है। टैक्नोलॉजी एक बहुत वधिया टूल है जिस करके साडे मुश्किल तो मुश्किल काम भी बहुत आसान हो जांदे ने पर अज इसे टैक्नोलॉजी दा इन्ना ज़्यादा गंदा ते जा फिर गलत इस्तेमाल किया जाता है जिसकी कोई भी लिमिट नहीं हैगी। टैक्नोलॉजी प्रॉब्लम उस समय तक नहीं हैगी सीगी जदों तक साडे हथां दे विच स्मार्टफोन नहीं हुंदे सी पर जदों दे साडे हथां दे विच स्मार्टफोन आए ने अक्सर आपां हर एक नूं कहिंदे सुनिया कि फोन स्मार्ट हो गए पर जिहड़े लोग है वह किते ना किते अनस्मार्ट ते जेकर सही गल दे विच कही है भी किते ना किते लोग अपनी बुद्ध सुध नूं खो चुके ने वह अपनी अपनी समर्थन नूं भुल चुके ने जाने कि लोगों के विच किते ना किते अपने प्रति वह जिहड़ी उन्हां दी वैल पावर सी वह कंट्रोल जां घट गई है। पर यह सच है कि अज जिहड़ी भी टैक्नोलॉजी है उसका जिन्ना भी ज़्यादा तो ज़्यादा यूज़ किया जा रहा हो अपने आप दे विच बहुत घट लोग ने जिहड़ा उसनू सही ढंग दे नाल प्रयोग कर रहे हैं।
जेकर असी अज हालात देखिए अपने लॉकडाउन दे विच भी, क्योंकि कोविड करके हर एक शहर दे विच लॉकडाउन लग्या है, तो सब तो ज़्यादा असर अज जेकर पै रहा है तो वह अपने बच्चों के भविख के उत्ते पै रहा, उन्हां दी पढ़ाई के उत्ते पै रहा। हर सारा दिन हर एक बच्चा मोबाइल दे नाल उस फोन नूं फड़ के तुरिया फिरदा, पर किते ना किते उस छोटे बच्चों के उत्ते रेडिएशन का बहुत ज़्यादा माड़ा असर पै रहा। तो अज जेकर पंजाब की गल की जाए तो पंजाब दे विच भी लॉकडाउन लग्या होया, तो लॉकडाउन दे विच भी सब तो ज़्यादा कहिंदे ने जिहड़ियां ने जरूरत वालियां चीज़ां खोलन की लिमिट दी गई, उस दे विच मोबाइल दीआं दुकानां भी शामिल सन। तो फिर मैं सोचा भी क्योंकि देखो इंसान नूं अज सरकारां नूं भी अपने बच्चों के भविख का कोई फिक्र नहीं, क्योंकि किते ना किते उन्हां नूं भी जे फिक्र है तो सिर्फ मोबाइल का, क्योंकि उस मोबाइल दे मैसेज राही ही सरकारां अपनी गल लोकां तक पहुँचा पाउंदियां ने। तो किते ना किते सरकारां नूं भी इस टैक्नोलॉजी का खतरा सी कि भी किते ना किते जे इह बंद हो गए इस करके जां किसे दा फोन खराब हो गया वो जल्दी तो जल्दी ठीक करा ले तां जो साडी गल सुन सके, पर उन्होंने ये नहीं सोचा भी जरूरत वाली चीज़ा कई बच्चों किताबों की कापियां की जरूरत हो सकती है, क्योंकि हर बच्चा अपने घर बैठा कुछ ना कुछ सीख रहा ज कम कर रहा, जा किसी बच्चे कोई पढ़न दिया किताबा की लगन होंगी है भी वह भी जाके किताबा खरीद सकता है, तो पर सरकार ने इन दुकाना खोलन की परमिशन नहीं दी, तो सिर्फ मोबाइलों या फिर अज ठेकियां दी गल की जा रही है भी जिन्हों खोलन की परमिशन दी गई, पर सरकार जो भी कहते ने वो सिर्फ अपने वास्ते सोचदियां ने किसी इंसान वास्ते या फिर उन्हां जिहड़े लोग उन्हां दे नाल तुरे फिरदे उन्हां वास्ते नहीं सोचदियां, क्योंकि सरकारां ने सिर्फ अपने काम कढ़ने हुंदे ने। ते उस तो बाद जेकर आपां गल करिए जी मोबाइल दी दुनिया दी, क्योंकि मोबाइल एक ऐसा डिवाइस है जो साडी जिंदगी दे विच बहुत ही ज़्यादा साडे नाल जुड़ चुक्या। लो जी एक स्रोता भी अपने नाल, ओ जी चलो उन्हां दी भी कॉल कट गई जी, भाजी मैनूं लगता तुहाडी कॉल ते तुसीं दीवार तो भी आ गए भाजी, मैनूं लगता बहुत ही ज़्यादा। हाँ जी भाजी सत श्री अकाल जी। बहुत वधिया जी बहुत वधिया, बड़े सोहने सोहने टॉपिक लैके आउंदे। वाह जी वाह, टॉपिक नहीं होंदे जी, असल च अपनी जिंदगी दे विच बीत रही गल्लां ने जिहड़ियां अपने हर एक इंसान अपने नाल लैके तुरै फिरदा, किते ना किते जिहड़ी गल हुंदी है ओह पिछोकड़ यादां दे नाल भी जुड़ी हुंदी है। हाँ जी हाँ, इह तां है। तो फिर मोबाइल जिहड़ी अज दी जिंदगी दा डिवाइस है जिहड़ा ओह जी सब तो ज़्यादा जरूरी हो गया, इस बारे थोड़े की विचार ने जी? मोबाइल जे तां किसे ने जायज वरतों करनी ਤਾਂ ਭਾਈ ਕਿ ਮੋਬਾਈਲ ਇੰਨਾ ਵਧੀਆ ਕਰੀ ਹੈ ਨਾ, ਮਤਲਬ ਇਸਮੇ ਅਸੀਂ ਇੱਧਰ ਬੈਠੇ ਹੈਗੇ ਹੁਣ ਕੈਨੇਡਾ ਚ ਬੈਠੇ ਹਾਂਗੇ। ਹਾਂਜੀ ਮੇਰੀ ਫੈਮਿਲੀ ਇੰਡੀ ਹੈਗੇ। ਠੀਕ ਹੈ ਜੀ, ਮਤਲਬ ਡੇਲੀ ਇਹਨਾਂ ਨਾਲ ਵੀਡੀਓ ਕਾਲ ਕਰਨੀ, ਬੱਚਿਆਂ ਨਾਲ ਫੋਨ ਤੇ ਗੱਲ ਕਰਨੀ, ਵਟਸਐਪ ਕਾਲ ਕਿੰਨਾ ਚਿਰ ਮਰਜ਼ੀ ਕਰੀ ਜਾਓ ਫ੍ਰੀ ਕਾਲ ਆਈ। ਪਹਿਲਾਂ ਤੁਸੀਂ ਇਹ ਦੇਖ ਲਓ ਵੀ 12-12, 13-13 ਰੁਪਏ ਮਤਲਬ ਇੱਕ ਮਿੰਟ ਦੇ ਦੇਣੇ ਪੈਂਦੇ, ਹੁਣ ਕੋਈ ਉਹ ਨਹੀਂ ਗਾ। ਇਹ ਵੀ ਤਾਂ ਇੱਕ ਮੋਬਾਈਲ ਦੀ ਬਹੁਤ ਵੱਡੀ ਜ਼ਿਆਦਾ ਉਪਲਬਧੀ ਕਹਿ ਦਿੰਦੇ ਆਪਾਂ, ਵਟਸਐਪ ਵੀ ਕਹਿ ਲਓ ਚਾਹੇ। ਅੱਛਾ ਵਰਿੰਦਰ ਜੀ, ਤੁਹਾਨੂੰ ਬਾਹਰ ਗਏ ਨੂੰ ਕਿੰਨੇ ਸਾਲ ਹੋ ਗਏ ਜੀ? ਮੈਨੂੰ ਹੋ ਗਏ 2.5 ਸਾਲ। ਅੱਛਾ ਫਿਰ ਤਾਂ ਤੁਸੀਂ ਹਜੇ ਹੁਣ ਹੀ ਗਏ ਹੋ, ਤੇ ਉਹ ਪਰਿਵਾਰਾਂ ਬਾਰੇ ਸੋਚ ਕੇ ਦੇਖੋ ਜਿਹੜੇ ਅੱਜ ਤੋਂ 20-25 ਸਾਲ ਪਹਿਲਾਂ ਗਏ ਨੇ, ਉਸ ਸਮੇਂ ਤਾਂ ਇਹ ਡਿਵਾਈਸ ਹੁੰਦਾ ਨਹੀਂ ਸੀ, ਤੇ ਉਸ ਵਕਤ ਤਾਂ ਫਿਰ 에ਅਰਪੋਰਟ ਦੇ ਉੱਤੇ ਜਿਹੜੀ ਹੰਝੂਆਂ ਦੇ ਕਹਿੰਦੇ ਨੇ ਨਹਿਰ ਵਗਦੀ ਸੀ ਉਹ ਇੱਕ ਵੱਖਰੀ ਹੁੰਦੀ ਸੀ। ਇਹ ਤਾਂ ਹੈ ਹੀ, ਕਿਉਂਕਿ ਪਤਾ ਕੀ ਹੈ ਨਾ, ਚਾਹੇ ਉਹ ਪੁਰਾਣੇ ਨੇ ਚਾਹੇ ਪਹਿਲਾਂ ਦੇ ਨੇ, ਪਰਿਵਾਰ ਦੀ ਖਿੱਚ ਤਾਂ ਮਤਲਬ ਹਰ ਇੱਕ ਨੂੰ ਓਨੀ ਹੀ ਹੋਣੀ ਹੈਗੀ। ਹਾਂਜੀ, ਮਤਲਬ ਜਦੋਂ ਆਪਾਂ ਬੱਚਿਆਂ ਨਾਲ ਫੋਨ ਤੇ ਗੱਲ ਕਰ ਲੈਣੀ, ਦੂਰ ਚਾਹੇ ਬੈਠੇ ਹੈਗੇ ਉਹ ਵੀ, ਮਤਲਬ ਅੱਜ ਕੱਲ ਦੇ ਦੌਰ ਦੇ ਵਿੱਚ ਜਿਵੇਂ ਅੱਜ ਕਰੋਨਾ ਦਾ ਇੰਨਾ ਜ਼ਿਆਦਾ ਚੱਲ ਰਿਹਾ ਹੈਗਾ, ਤਾਂ ਕਿਤੇ ਨਾ ਕਿਤੇ ਇਹੀ ਮੋਬਾਈਲ ਏਦਾਂ ਕਰ ਦਿੰਦਾ ਜਿਵੇਂ ਪਰਿਵਾਰ ਦੇ ਬਹੁਤ ਜ਼ਿਆਦਾ ਨੇੜੇ ਪਏ ਹੁੰਦੇ ਹੈਗੇ। ਬਿਲਕੁਲ ਭਾਜੀ, ਕਹਿੰਦੇ ਦੇਖੋ ਜਿਹੜੇ ਲੋਕਡਾਊਨ ਦੇ ਵਿੱਚ ਵਿਆਹ ਹੋ ਰਹੇ ਨੇ ਨਾ, ਵਿਆਹ ਬਾਹਰ ਫੋਰਨ ਕੰਟਰੀਆਂ 'ਚ ਬੈਠੇ ਵੀਰ ਭੈਣ ਭਰਾ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ ਨਹੀਂ ਆ ਸਕੇ, ਪਰ ਉਹਨਾਂ ਨੂੰ ਇਸੇ ਡਿਵਾਈਸ ਦੇ ਨਾ ਸਾਧਨ ਰਾਹੀਂ ਹੀ ਵਿਆਹ ਲਾਈਵ ਦਿਖਾਇਆ ਜਾਂਦਾ। ਤਾਂ ਹਾਂਜੀ ਹਾਂ, ਮੇਰੀ ਇੱਕ ਮਤਲਬ ਰਿਸ਼ਤੇਦਾਰੀ ਦੇ ਵਿੱਚ ਵਿਆਹ ਸੀਗਾ, ਅਤੇ ਮੈਂ ਨਹੀਂ
ਪਹੁੰਚ ਸਕਿਆ, ਤੁਹਾਨੂੰ ਪਤਾ ਵੀ ਕੋਰੋਨਾ ਕਰਕੇ ਬਹੁਤ ਹੋ ਸੀਗਾ। ਤੁਸੀਂ ਇਹ ਦੇਖਣਾ ਜੀ ਉਧਰ ਦਿਨ ਸੀਗਾ, ਇਧਰ ਰਾਤ ਸੀ, ਤਕਰੀਬਨ 12 ਵਜੇ ਤੋਂ ਲੈ ਕੇ ਸਵੇਰ 4-4:30 ਵਜੇ ਤੱਕ ਏਦੀ ਵੀਡੀਓ ਕਾਲ ਹੋਈ ਗਈ। ਅੱਛਾ ਵਰਿੰਦਰ ਜੀ, ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ ਤੁਹਾਨੂੰ ਵੀ, ਕਈ ਵਾਰੀ ਅਕਸਰ ਦੇਖਿਆ ਜਾਂਦਾ ਵੀ ਹੈ ਅੱਜ ਮੁਲਕ ਦੇ ਹਾਲਾਤ ਕੈਸੇ ਹੋਏ ਪਏ ਨੇ, ਪਰ ਜਿਹੜੇ ਬੱਚੇ ਨੇ ਕਿਤੇ ਨਾ ਕਿਤੇ ਉਹ ਆਪਣਾ ਸਟੇਟਸ ਸਿੰਬਲ ਬਣਾਉਣ ਵਾਸਤੇ ਆਪਣੇ ਘਰਾਂ ਦੇ ਵਿੱਚ ਮਹਿੰਗੇ ਤੋਂ ਮਹਿੰਗਾ ਫੋਨ ਦੀ ਡਿਮਾਂਡ ਕਰਦੇ ਨੇ, ਫਿਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਈ ਵਾਰੀ ਕਦੇ ਕੋਈ ਚੀਜ਼ ਵੇਚ ਕੇ ਆਪਣੇ ਬੱਚਿਆਂ ਦੀ ਮੰਗਾਂ ਨੂੰ ਪੂਰਾ ਕੀਤਾ ਜਾਂਦਾ, ਇਹ ਕਿੰਨਾ ਕੁ ਜਾਇਜ਼ ਲੱਗਦਾ ਤੁਹਾਨੂੰ? ਇਹ ਬਿਲਕੁਲ ਨਜਾਇਜ਼ ਹੈ ਜੀ, ਬੱਚਿਆਂ ਦੀ ਗਲਤੀ ਤਾਂ ਉੱਥੇ ਮੈਨੂੰ ਲੱਗਦਾ ਸ਼ਾਇਦ ਬਹੁਤ ਘੱਟ ਹੈ, ਸਭ ਤੋਂ ਜ਼ਿਆਦਾ ਵੱਡੀ ਗਲਤੀ ਮੈਨੂੰ ਲੱਗਦਾ ਕਿ ਮਾਂ ਬਾਪ ਦੀ ਹੈ। ਬਿਲਕੁਲ ਜੀ, ਮੈਨੂੰ ਇਹ ਲੱਗ ਰਿਹਾ ਜੀ ਸਭ ਤੋਂ ਜ਼ਿਆਦਾ, ਕਿਉਂਕਿ ਆਪਾਂ ਜਦੋਂ ਜਿਹੜੀ ਬੱਚੇ ਦੀ ਡਿਮਾਂਡ ਇੱਧਰ ਦਾ ਕੀ ਹੋਇਆ ਨਾ ਜੀ, ਇੱਧਰ ਦੇ ਹਿਸਾਬ ਨਾਲ ਜਿੰਨਾ ਕਿ ਮੈਂ ਦੇਖਿਆ ਹੈਗਾ ਹਰ ਇੱਕ ਬੱਚਾ ਇਹੀ ਹੁੰਦਾ ਹੈਗਾ ਵੀ ਜੋ ਚੱਲ ਠੀਕ ਹੈ ਵੀ ਆਪਣੇ ਮੁਤਾਬਕ ਜੋ ਉਹਨੂੰ ਠੀਕ ਲੱਗਦਾ, ਅਗਰ 18 ਸਾਲ ਤੋਂ ਬਾਅਦ ਕਮਾਊਗਾ ਉਦੋਂ ਨਾਲ ਲਊਗਾ। ਹਾਂਜੀ, ਕਿਉਂਕਿ ਜਦੋਂ ਆਪਾਂ ਬੱਚੇ ਦੇ ਇੰਡੀਆ ਦੇ ਵਿੱਚ ਡਿਮਾਂਡਾਂ ਪਹਿਲਾਂ ਹੀ ਪੂਰੀਆਂ ਕਰੀ ਜਾਂਦੇ ਹੈਗੇ ਤਾਂ ਉਹ ਵੱਡਾ ਹੋਇਆ ਕੰਮ ਵੀ ਕੀ ਕਰੂ, ਕੀ ਨੌਕਰੀਆਂ ਕਰੂਗਾ। ਤੇ ਬਿਲਕੁਲ ਜੀ, ਪਰ ਇੱਕ ਗੱਲ ਇਹ ਵੀ ਦੇਖਣ ਨੂੰ ਮਿਲਦੀ ਹੈ ਵੀ ਮੈਂ ਅਕਸਰ ਦੇਖਦਾ ਹੈ ਵੀ ਕਈ ਵਾਰ ਨਾ ਜਦੋਂ ਪਹਿਲਾਂ ਬੱਚਾ ਕੋਈ ਰੋਂਦਾ ਸੀ ਹੈ ਨਾ ਪਰਿਵਾਰਕ ਦੇ ਵਿੱਚ, ਛੋਟਾ ਬੱਚਾ ਜਦੋਂ ਰੋਂਦਾ ਸੀ ਤਾਂ ਮਾਂ ਉਹਨੂੰ ਨਾ ਲੋਰੀ ਸੁਣਾਉਂਦੀ ਸੀ ਜਾਂ ਕੋਈ ਗੁਣਗੁਣਾ ਕੇ ਕੋਈ ਗੱਲਬਾਤ ਕਰਨੀ, ਓਏ ਅਲੇ ਅਲੇ ਹੈ ਨਾ, ਕੁਛ ਬੱਚੇ ਨੂੰ ਪਿਆਰ ਨਾਲ ਗੱਲਬਾਤ ਕਰਨੀ। ਪਰ ਅੱਜ ਕੱਲ੍ਹ ਜਦੋਂ ਕੋਈ ਬੱਚਾ ਨਾ ਤਾਂ ਮਾਵਾਂ ਜਿਹੜੀਆਂ ਨੇ ਉਹ ਬੱਚੇ ਨੂੰ ਮੋਬਾਈਲ ਫੋਨ ਫੜਾ ਦਿੰਦੀਆਂ ਨੇ, ਅਤੇ ਬੱਚਾ ਵੀ ਫਿਰ ਉਸ ਚੀਜ਼ ਨੂੰ ਡਿਵਾਈਸ ਨੂੰ ਫੜ ਕੇ ਬੜਾ ਖੁਸ਼ ਹੁੰਦਾ। ਅਤੇ ਕਈ ਅਕਸਰ ਦੇਖਿਆ ਜਾਂਦਾ ਵੀ ਬੱਚੇ ਡੰਮੀ ਫੋਨ ਨੂੰ ਭਗਾ ਕੇ ਮਾਰਦੇ ਨੇ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਅਸਲੀ ਰੱਖਣਾ ਮੈਂ ਕੋਲ। ਗੁਰਜੀਤ ਜੀ, ਉਹ ਮੈਂ ਠੀਕ ਹੈ ਮੰਨਦਾ ਤੁਹਾਡੀ ਗੱਲ, ਬੱਚਿਆਂ ਨੂੰ ਕਿਉਂਕਿ ਆਪਾਂ ਬੱਚੇ ਨੂੰ ਆਦਤ ਪਾਉਂਦੇ ਹਾਂ ਤਾਂ ਆਪਾਂ ਪਾਉਂਦੇ ਹਾਂ ਨਾ ਮਾਂ ਬਾਪ ਪਾਉਂਦੇ ਨੇ ਆਦਤ। ਹਾਂਜੀ ਬਿਲਕੁਲ ਬਿਲਕੁਲ, ਹੱਥ 'ਚ ਮੋਬਾਈਲ ਮਾਂ ਬਾਪ ਦੇ ਹੀ ਖੜੇ ਹੁੰਦੇ ਨੇ, ਸਮਝ ਗਏ ਨਾ, ਉਹਨਾਂ ਨੂੰ ਹੁੰਦਾ ਵੀ ਅਸੀਂ ਆਪਦੇ ਜੇ ਕੋਈ ਫੇਸਬੁੱਕ ਚਲਾਉਣਾ ਵਟਸਐਪ ਚਲਾਉਣਾ ਜੀ, ਉਹ ਤਾਂ ਸਾਨੂੰ ਮਤਲਬ ਉਦੋਂ ਹੋ ਸਕਦਾ ਉਹਨਾਂ ਨੂੰ ਟਾਈਮ ਨਹੀਂ ਮਿਲਦਾ ਜਾਂ ਟਾਈਮ ਕੱਢਣਾ ਨਹੀਂ ਚਾਹੁੰਦੇ, ਤਾਂ ਇਸੇ ਮੋਬਾਈਲ ਬੱਚੇ ਨੂੰ ਵੀ ਲਿਆਉਂਦੇ ਨੇ ਵੀ ਤੂੰ ਵੀ ਇਸੇ ਕੰਮ 'ਤੇ ਲੱਗਿਆ ਰਹਿ। ਅਤੇ ਬਿਲਕੁਲ ਜੀ, ਅਤੇ ਆਪਣਾ ਵਰਿੰਦਰਪਾਲ ਜੀ, ਇੱਕ ਹੋਰ ਜੀ ਕਹਿੰਦੇ ਨੇ ਬਲਵੀਰ ਸਿੰਘ ਜੀ ਦਾ, ਅਸੀਂ ਬੜਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਤੁਹਾਡਾ ਉਸ ਸਮੇਂ ਦੇ ਉੱਤੇ ਬੜਾ ਸਾਥ ਦਿੱਤਾ। ਮੈਂ ਪਹਿਲਾਂ ਵੀ ਇੱਕ ਪ੍ਰੋਗਰਾਮ ਦੇ ਵਿੱਚ ਬੋਲਿਆ ਸੀਗਾ ਉਹਨਾਂ ਬਾਰੇ, ਪਰ ਅੱਜ ਤੁਸੀਂ ਜਦੋਂ ਕਾਲ ਦੇ ਉੱਤੇ ਆਏ ਹੋ, ਫਿਰ ਫਿਰ ਵੀ ਮੈਂ ਇੱਕ ਵਾਰ ਕਹਿਣਾ ਚਾਹੁੰਦਾ ਜੀ ਵੀ ਬਲਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਉਹਨਾਂ ਨੇ ਆਪਣੇ ਪੰਜਾਬੀ ਦਾ ਫਰਜ਼ ਨਿਭਾਉਂਦੇ ਹੋਏ ਆਪਣੇ ਪੰਜਾਬੀ ਭੈਣ ਭਰਾਵਾਂ ਦਾ ਸਾਥ ਦਿੱਤਾ। ਬਹੁਤ ਵਧੀਆ ਇਨਸਾਨ ਨੇ, ਬਹੁਤ ਜ਼ਿਆਦਾ ਵਧੀਆ, ਜਿੰਨੇ ਵੀ ਕਹਿ ਦਓ ਮਤਲਬ, ਜੇ ਆਪਾਂ ਕਹੀਏ ਨਾ ਇੱਥੇ ਗੋਰੇ ਘੱਟ ਗੋਰਿਆਂ ਦੇ ਵੈਰੀ ਨੇ, ਜ਼ਿਆਦਾਤਰ ਪੰਜਾਬੀ ਪੰਜਾਬੀਆਂ ਦੇ ਵੈਰੀ ਨੇ, ਤੁਸੀਂ ਜੋ ਵੀ ਮਤਲਬ ਬੰਦੇ ਇੱਥੇ ਆ ਕੇ ਕੰਮ ਕਰਦੇ ਨੇ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ, ਬਾਅਦ 'ਚ ਤਾਂ ਬੰਦੇ ਨੂੰ ਹਿਸਾਬ ਆ ਜਾਂਦਾ, ਕਦੇ ਵੀ ਤੁਸੀਂ ਕਿਸੇ ਤੋਂ ਇਹ ਨਹੀਂ ਸੁਣੋਗੇ ਵੀ ਕਿਸੇ ਗੋਰੇ ਨੇ ਕਿਸੇ ਦੇ ਪੈਸੇ ਦੱਬੇ ਨੇ ਗੇ, ਜਿੰਨੀਆਂ ਮਤਲਬ ਉਹਨੂੰ ਜ਼ਿਆਦਾ ਘਟਨਾਵਾਂ ਮਿਲਣਗੀਆਂ ਉਹ ਕਹਿਣਗੇ ਵੀ ਪੰਜਾਬੀ ਪੰਜਾਬੀਆਂ ਦੇ ਦੱਬਦੇ ਨੇ, ਪਰ ਕੁਛ ਹੱਦ ਤੱਕ ਪੰਜਾਬੀ ਏਦਾਂ ਦੇ ਪਰਿਵਾਰ ਵੀ ਨੇ ਜਿਹੜਾ ਕਿ ਇੰਡੀਆ ਤੋਂ ਜਿਹੜੇ ਨਵੇਂ ਬੱਚੇ ਹੁੰਦੇ ਨੇ ਉਹਨਾਂ ਫੈਮਿਲੀ ਦੀ ਪੂਰੀ ਰਿਸਪੋਂਸੀਬਿਲਟੀ ਲੈਂਦੇ ਨੇ। ਤੇ ਬਿਲਕੁਲ ਜੀ, ਕਹਿੰਦੇ ਨੇ ਪਰ ਕਿਤੇ ਨਾ ਕਿਤੇ ਪੰਜੇ ਉਂਗਲਾਂ ਹਰ ਇੱਕ ਜਗ੍ਹਾ ਤੇ ਚੰਗੇ ਵੀ ਨਹੀਂ। ਹਾਂਜੀ, ਮੈਂ ਉਹੀ ਗੱਲ ਕਰ ਰਿਹਾ ਵੀ ਸਾਰੀਆਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਹਰ ਇੱਕ ਫੀਲਡ ਦੇ ਵਿੱਚ, ਹਰ ਇੱਕ ਕੰਮਕਾਰ ਦੇ ਵਿੱਚ, ਹਰ ਇੱਕ ਕੈਟਾਗਰੀ ਦੇ ਵਿੱਚ ਉਤਾਰ ਚੜਾ ਹੁੰਦੇ ਨੇ, ਕੋਈ ਚੰਗੇ ਤੇ ਮਾੜੇ। ਜਿਵੇਂ ਮੋਬਾਈਲ ਦੀ ਆਪਾਂ ਗੱਲ ਕਰ ਰਹੇ ਹਾਂ, ਮੋਬਾਈਲ ਦੇ ਜੇਕਰ ਜਿਨ੍ਹਾਂ ਇਨਸਾਨਾਂ ਨੇ ਆਪਣਾ ਸਹੀ ਵਰਤੋਂ ਕਰਨੀ ਉਹ ਬਹੁਤ ਵਧੀਆ ਤਰੀਕੇ ਨਾਲ ਇਸ ਦੀ ਯੂਜ਼ ਕਰ ਰਹੇ ਨੇ, ਅਤੇ ਜਿਨ੍ਹਾਂ ਨੇ ਇਸ ਨੂੰ ਗਲਤ ਤਰੀਕੇ ਨਾਲ ਵਰਤਣਾ ਫਿਰ ਉਹਨਾਂ ਨੇ ਗਲਤ ਤਰੀਕੇ ਨਾਲ ਹੀ ਵਰਤਣਾ। ਬਾਕੀ ਗੁਰਜੀਤ ਜੀ, ਮੈਨੂੰ ਤਾਂ ਮੇਰੇ ਮੁਤਾਬਕ ਇਹ ਵੀ ਲੱਗਦਾ ਕਿ ਜੇ ਆਪਾਂ ਉਹ ਵੀ ਬੱਚਿਆਂ ਨਾਲ ਪਰਿਵਾਰ ਦਾ ਪਿਆਰ ਕਾਇਮ ਰੱਖਣਾ ਨਾ, ਤਾਂ ਕਿਤੇ ਨਾ ਕਿਤੇ ਵੱਡਿਆਂ ਨੂੰ ਮੋਬਾਈਲ ਦਾ ਪਿਆਰ ਕਰਨਾ ਪੈਣਾਗਾ। ਹਾਂਜੀ, ਸ਼ਾਇਦ ਫਿਰ ਉਹੀ ਪਿਆਰ, ਹੁਣ ਆਪਾਂ ਕਹਿ ਦਿੰਦੇ ਕਿ ਬੱਚੇ ਅਲੱਗ ਕਮਰੇ 'ਚ ਬਹਿ ਜਾਂਦੇ ਨੇ, ਵੱਡੇ ਅਲੱਗ ਕਮਰੇ 'ਚ ਬਹਿ ਜਾਂਦੇ ਨੇ, ਆਪਾਂ ਉੱਥੇ ਸੋਚੇ ਵੀ ਹੋ ਸਕਦਾ ਉਹ ਆਦਤ ਆਪਣੀਆਂ ਬਣ ਜਾ ਹੁਣ। ਅਤੇ ਬਿਲਕੁਲ ਜੀ, ਮੈਂ ਨਾ ਇੱਕ ਗੱਲ ਹੋਰ ਸਾਂਝੀ ਕਰਨਾ, ਮੈਂ ਪੜ੍ਹਿਆ ਸੀਗਾ ਹੁਣ ਕੁਛ ਦਿਨ ਪਹਿਲਾਂ ਹੀ ਵੀ ਇੱਕ ਨਾ ਜਿਹੜਾ ਹੁਣ ਤਕਰੀਬਨ ਦੇਖੋ ਪਹਿਲਾਂ 2G ਚੱਲਦਾ ਸੀ, ਫਿਰ 3G, ਫਿਰ 4G ਆ ਗਿਆ ਹੈ ਨਾ, ਹੁਣ ਜਿਹੜਾ 5G ਹੈ, 5G ਤਾਂ ਐਸੀ ਟੈਕਨੋਲੋਜੀ ਆ ਉਸ ਦੇ ਨਾਲ ਤਾਂ ਰੇਡੀਏਸ਼ਨ ਬਹੁਤ ਜ਼ਿਆਦਾ ਹੋ ਜਾਣਾ। ਅਤੇ ਕਹਿੰਦੇ ਚਾਈਨਾ ਦੇ ਵਿੱਚ ਜਦੋਂ ਉਸ ਚੀਨ ਦੇ ਵਿੱਚ 5G ਦੀ ਜਿਹੜੀ ਕੰਪਨੀ ਹੈ ਉਸ ਇੱਕ ਦਫ਼ਤਰ ਤੋਂ ਦੂਸਰੇ ਦਫ਼ਤਰ ਜਾਣ ਵਾਸਤੇ ਉਹਨਾਂ ਦੇ ਅੰਦਰ ਟ੍ਰੇਨ ਲੱਗੀ ਹੋਈ ਹੈ, ਇੰਨਾ ਵੱਡਾ ਉਹਨਾਂ ਦਾ ਉਹ
ਏਰੀਏ ਦੇ ਵਿੱਚ ਦਫ਼ਤਰ ਬਣਿਆ ਹੋਇਆ ਵੀ ਜਿਸ ਦਫ਼ਤਰ ਦੇ ਵਿੱਚ ਜਾਣ ਵਾਸਤੇ ਵੀ ਟ੍ਰੇਨ ਦੀ ਯੂਜ਼ ਕੀਤੀ ਜਾਂਦੀ ਹੈ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਰੇਡੀਓ ਚੰਨ ਪਰਦੇਸੀ ਦੇ ਵਿੱਚ ਸਾਰੇ ਸਰੋਤਿਆਂ ਦੇ ਨਾਲ ਸਾਂਝ ਪਾਈ ਜੀ। ਧੰਨਵਾਦ ਜੀ, ਧੰਨਵਾਦ ਗੁਰਜੀਤ ਜੀ, ਤੁਹਾਡਾ ਵੀ ਕਾਲ ਲੈਣ ਵਾਸਤੇ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਹੈ, ਸਦਾ ਏਦਾਂ ਦੀ ਵਧੀਆ ਵਧੀਆ ਸੋਹਣੇ ਸੋਹਣੇ ਟੋਪਿਕ ਲੈ ਕੇ ਆਇਆ ਕਰੋ। ਸਾਨੂੰ ਉਡੀਕ ਰਹਿੰਦੀ ਹੈ ਵੀ ਕਦੋਂ ਪ੍ਰੋਗਰਾਮ ਸ਼ੁਰੂ ਹੋਵੇ, ਕਦੋਂ ਅਸੀਂ ਸੁਣੀਏ, ਕਦੋਂ ਸਾਂਝ ਪਾਈਏ। ਤੇ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ। ਬਿਲਕੁਲ ਜੀ, ਕਹਿੰਦੇ ਨੇ ਹਰ ਇੱਕ ਇਨਸਾਨ ਨੇ ਆਪਣੇ ਆਪਣੇ ਸਮੇਂ ਜਾਂ ਆਪਣੀ ਆਪਣੀ ਸੋਚ ਦੇ ਮੁਤਾਬਕ ਉਹ ਹਰ ਇੱਕ ਡਿਵਾਈਸ ਦੀ ਵਰਤੋਂ ਲੈਣੀ ਹੈ, ਉਹ ਭਾਵੇਂ ਉਸ ਨੇ ਚੰਗੇ ਕੰਮਾਂ ਵਾਸਤੇ ਲਵੇ ਭਾਵੇਂ ਉਹ ਮਾੜੇ ਵਾਸਤੇ। ਪਰ ਵਰਿੰਦਰਪਾਲ ਜੀ ਨੇ ਇੱਕ ਬਹੁਤ ਵਧੀਆ ਸੁਝਾਅ ਦਿੱਤਾ ਕਿ ਆਪਣੇ ਬੱਚਿਆਂ ਦੇ ਭਵਿੱਖ ਦੇ ਵਿੱਚ ਸਭ ਤੋਂ ਵੱਡਾ ਹੱਥ ਸਾਡੇ ਮਾਪਿਆਂ ਦਾ ਹੁੰਦਾ ਹੈ, ਕਿਉਂਕਿ ਕਿਤੇ ਨਾ ਕਿਤੇ ਸਾਨੂੰ ਆਪਣੀਆਂ ਉਸ ਸਮੇਂ ਦੇ ਵਿੱਚ ਸਮਾਂ ਕੱਢ ਕੇ ਆਪਣੇ ਬੱਚਿਆਂ ਦੇ ਨਾਲ ਬਤੀਤ ਕਰਨਾ ਚਾਹੀਦਾ, ਕਿਉਂਕਿ ਅੱਜ ਜਿਹੜਾ ਡਿਜੀਟਲ ਜ਼ਮਾਨਾ ਜਾਂ ਅੱਜ ਮੋਬਾਈਲ ਦੇ ਉੱਤੇ ਐਸੀਆਂ ਗਲਤ ਚੀਜ਼ਾਂ ਵੀ ਆਉਂਦੀਆਂ ਨੇ ਜਿਸ ਦੇ ਨਾਲ ਬੱਚਾ ਇੱਕ ਸੈਕਿੰਡ ਦੇ ਵਿੱਚ ਆਪਣੇ ਹੱਥੋਂ ਨਿਕਲ ਸਕਦਾ। ਅਤੇ ਬਹੁਤ ਬਹੁਤ ਵਧੀਆ ਵਿਚਾਰ ਸੀਗੇ ਜੀ, ਅਤੇ ਬਹੁਤ ਚੰਗੇ ਸੀਗੇ। ਕਿਤੇ ਨਾ ਕਿਤੇ ਸਾਨੂੰ ਹਰ ਇਨਸਾਨ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ, ਅਤੇ ਨਾਲ ਨਾਲ ਜਿਹੜੇ ਵੀ ਬੱਚੇ ਕਹਿੰਦੇ ਨੇ ਮਹਿੰਗੇ ਫੋਨਾਂ ਦੀ ਆਪਣੇ ਪਰਿਵਾਰਾਂ ਦੇ ਵਿੱਚ ਡਿਮਾਂਡਾਂ ਕਰਦੇ ਨੇ, ਅਤੇ ਜਾਂ ਫਿਰ ਉਸ ਦੇ ਪਰਿਵਾਰ ਉਸ ਡਿਮਾਂਡਾਂ ਨੂੰ ਪੂਰਾ ਨਹੀਂ ਕਰ ਪਾਉਂਦੇ, ਕਿਤੇ ਨਾ ਕਿਤੇ ਹਾਲਾਤ ਬਹੁਤ ਨਾਜ਼ੁਕ ਹੋਏ ਨੇ। ਸੁਣਦਿਆਂ ਫਿਰ ਇਸ ਗੀਤ ਦੇ ਰਹੇ ਜੀ, ਕਹਿੰਦੇ ਨੇ ਜੀ ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਨਾ ਜੀ, ਅਤੇ ਅੱਜ ਜਿਹੜਾ ਸਮਾਂ ਹਰ ਇੱਕ ਦੇ ਇਨਸਾਨ ਦੇ ਹੱਥ ਦੇ ਵਿੱਚ ਡਿਵਾਈਸ ਹੈ ਮੋਬਾਈਲ, ਅਤੇ ਉਹ ਜੇਕਰ ਮੈਂ ਤੁਹਾਨੂੰ ਦੱਸਾਂ ਜੀ ਕਿ ਹਰ ਇੱਕ ਇਨਸਾਨ ਜਿਹਦੇ ਕੋਲ ਵੀ ਸਮਾਰਟ ਫੋਨ ਹੈ ਤਾਂ ਘੱਟ ਤੋਂ ਘੱਟ ਹਰ ਇੱਕ ਇਨਸਾਨ ਆਪਣੇ 24 ਘੰਟਿਆਂ ਦੇ ਵਿੱਚੋਂ 5 ਘੰਟੇ ਉਸ ਮੋਬਾਈਲ ਨੂੰ ਯੂਜ਼ ਕਰਦਾ, ਯਾਨੀ ਕਿ ਉਸ ਮੋਬਾਈਲ ਨੂੰ ਟੱਚ ਕਰਦਾ। ਅਤੇ ਤਕਰੀਬਨ ਇੱਕ ਅਨੁਮਾਨ ਲਗਾਇਆ ਗਿਆ ਜੀ, ਜਿਸ ਨੂੰ ਤੁਸੀਂ ਕਦੇ ਐਕਸਪੀਰੀਅੰਸ ਦੇ ਤੌਰ 'ਤੇ ਕਰਕੇ ਵੀ ਦੇਖਿਓ ਵੀ ਜਦੋਂ ਵੀ ਕੋਈ ਇਨਸਾਨ ਇੰਨੇ ਸਮੇਂ ਨੂੰ ਫੋਨ ਨੂੰ ਯੂਜ਼ ਕਰਦਾ ਤਾਂ ਤਕਰੀਬਨ ਆਪਣੀ ਜਿਹੜੀ ਫਿੰਗਰ ਆ ਉਹ 2500 ਤੋਂ ਲੈ ਕੇ 2600 ਵਾਰ ਉਸ ਫੋਨ ਦੇ ਨਾਲ ਟੱਚ ਕਰਦਾ, ਤਾਂ ਕਿਤੇ ਨਾ ਕਿਤੇ ਉਸ ਰੇਡੀਏਸ਼ਨ ਦੇ ਨਾਲ ਸਾਡੀਆਂ ਫਿੰਗਰਸ ਨੂੰ ਵੀ ਅਸਰ ਪੈਂਦਾ। ਅਤੇ ਜੇਕਰ ਇਹ ਬਹੁਤ ਵਧੀਆ ਜੇ ਕੋਈ ਬਹੁਤ ਜ਼ਿਆਦਾ ਯੂਜ਼ ਕਰਨ ਵਾਲਾ ਇਨਸਾਨ ਹੈ, ਜੇਕਰ ਜੋ ਇਨਸਾਨ ਸਮਾਰਟਫੋਨ ਦੀ ਬਹੁਤ ਹੀ ਜ਼ਿਆਦਾ ਵਰਤੋਂ ਕਰਦੇ ਨੇ, ਜਿਵੇਂ ਕਿ ਆਪਾਂ ਗੱਲ ਕਰੀਏ ਵੀ ਤਕਰੀਬਨ 8-9 ਘੰਟੇ ਉਹ ਆਪਣੇ ਫੋਨ ਨੂੰ ਐਪਲੀਕੇਸ਼ਨਾਂ ਨੂੰ ਯੂਜ਼ ਕਰਦੇ ਨੇ, ਤਾਂ ਤਕਰੀਬਨ ਉਸ ਇਨਸਾਨ ਵੱਲੋਂ 16,000 ਵਾਰ ਉਸ ਫੋਨ ਦੀ ਟੱਚ ਨੂੰ ਟੱਚ ਕੀਤਾ ਜਾਂਦਾ। ਅਤੇ ਜੇਕਰ ਤੁਹਾਡਾ ਸਰੀਰ ਥੋੜ੍ਹਾ ਜਿਹਾ ਵੀ ਵਧੀਆ ਨਾ, ਤਾਂ ਤਕਰੀਬਨ ਜੇਕਰ ਆਪਾਂ ਆਪਣੀ ਉਮਰ ਲਗਾ ਲਈਏ ਵੀ 70 ਸਾਲ ਬੰਦਾ ਜ਼ਿੰਦਗੀ ਦੇ ਬਤੀਤ ਕਰਦਾ, ਤਾਂ ਬਹੁਤ ਜ਼ਿਆਦਾਤਰ ਤੋਂ ਜ਼ਿਆਦਾ ਹਰ ਇੱਕ ਇਨਸਾਨ 5 ਘੰਟਿਆਂ ਦੇ ਮੁਤਾਬਕ ਜੇਕਰ ਫੋਨ ਯੂਜ਼ ਕਰੇ ਤਾਂ ਆਪਣੀ ਜ਼ਿੰਦਗੀ ਦੇ 10 ਸਾਲ ਉਹ ਇਨਸਾਨ ਮੋਬਾਈਲ ਨੂੰ ਦੇ ਚੁੱਕਿਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੰਨਾ ਵੀ ਅਸੀਂ ਮੋਬਾਈਲ ਨੂੰ ਯੂਜ਼ ਕਰਦੇ ਹਾਂ ਉਸ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ। ਉਹ ਇੱਕ ਨਾ ਬੜਾ ਵਧੀਆ ਮੈਸੇਜ ਆਇਆ ਸੀਗਾ, ਅਤੇ ਕਹਿੰਦੇ ਹਾਸੀ ਮਜ਼ਾਕ ਵਾਲੀ ਗੱਲ ਹੈ ਵੀ ਇੱਕ ਬੱਚਾ ਆਪਣੇ ਸਕੂਲ ਨੂੰ ਜਾ ਰਿਹਾ ਸੀਗਾ, ਅਤੇ ਰਸਤੇ ਸਾਈਕਲ 'ਤੇ ਜਦੋਂ ਜਾਈ ਜਾ ਰਿਹਾ ਅਤੇ ਉਸਨੇ ਸੋਚਿਆ, ਅਤੇ ਜਾਂਦੇ ਜਾਂਦੇ ਉਹਨੂੰ ਚੇਤੇ ਆਇਆ ਵੀ ਅੱਜ ਤਾਂ ਯਾਰ ਘਰ ਇੱਕ ਕਿਤਾਬ ਰਹਿ ਗਈ। ਫਿਰ ਉਹ ਸੋਚਦਾ ਚਲੋ ਛੱਡੋ ਕੋਈ ਗੱਲ ਨਹੀਂ, ਨਾਲ ਵਾਲੇ ਕੋਲ ਲੈ ਕੇ ਕਿਤਾਬ ਪੜ੍ਹ ਲਵਾਂਗੇ। ਫਿਰ ਉਹ ਸਾਈਕਲ ਚਲਾਉਂਦਾ ਗਾਹਾਂ ਚਲੇ ਜਾਂਦਾ, ਅਗਲਾ ਮੋੜ ਮੁੜਦਾ, ਅਤੇ ਫਿਰ ਜਦੋਂ ਅਗਲਾ ਮੋੜ ਮੁੜਦਾ ਫਿਰ ਉਹਨੂੰ ਇੱਕ ਕਾਪੀ ਚੇਤੇ ਆ ਜਾਂਦੀ ਆ ਵੀ ਅੱਜ ਆਪਾਂ ਟੈਸਟ ਮਾਸਟਰ ਜੀ ਨੂੰ ਚੈੱਕ ਕਰਾਉਣਾ ਸੀ ਅਤੇ ਉਹ ਟੈਸਟ ਆਪਾਂ ਕਰਿਆ ਘਰ ਰਹਿ ਗਿਆ ਅਤੇ ਉਹ ਹੁਣ ਕੀ ਕਰਾਂਗੇ। ਫਿਰ ਉਹ ਸੋਚਦਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਮਾਸਟਰ ਜੀ ਤੋਂ ਇੱਕ ਅੱਧਾ ਥੱਪੜ ਖਾ ਲਾਂਗੇ ਜਾਂ ਡੰਡਾ ਖਾ ਲਾਂਗੇ। ਫਿਰ ਜਦੋਂ ਅਗਲਾ ਮੋੜ ਮੁੜਦਾ ਨਾ ਫਿਰ ਉਹਨੂੰ ਚੇਤੇ ਆਉਂਦਾ ਵੀ ਉਹ ਹੋ ਮੋਬਾਈਲ ਵੀ ਘਰ ਰਹਿ ਗਿਆ। ਉਹ ਫਿਰ ਕਹਿੰਦਾ ਵੀ ਹੁਣ ਤਾਂ ਕਾਕਾ ਮੁੜਨਾ ਹੀ ਪਊ, ਯਾਨੀ ਕਿ ਹਾਲਾਤ ਇਹੀ ਨੇ ਸਾਡੇ ਹਰ ਇੱਕ ਇਨਸਾਨ ਦੇ ਵੀ ਕਿਤੇ ਨਾ ਕਿਤੇ ਸਾਡਾ ਫੋਨ ਜਦੋਂ ਵੀ ਕਿਸੇ ਜਗ੍ਹਾ 'ਤੇ ਰਹਿ ਜਾਂਦਾ ਤਾਂ ਅਸੀਂ ਉਸ ਮੋਬਾਈਲ ਨੂੰ ਚੁੱਕਣ ਵਾਸਤੇ ਨਾਲ ਦੀ ਨਾਲ ਆਪਣੇ ਸਾਰੇ ਕੰਮਾਂ ਨੂੰ ਛੱਡ ਦਿੰਦੇ ਹਾਂ,
ਭਾਵੇਂ ਉਹ ਕਿੰਨੇ ਵੀ ਜ਼ਰੂਰੀ ਕੰਮ 'ਤੇ ਜਾ ਰਹੇ ਹੋਈਏ, ਅਸੀਂ ਉਸੇ ਵਕਤ ਹੀ ਯੂ ਟਰਨ ਲੈ ਕੇ ਆਪਣਾ ਮੋਬਾਈਲ ਚੱਕਣ ਵਾਸਤੇ ਸਭ ਤੋਂ ਪਹਿਲਾਂ ਉਸ ਜਗ੍ਹਾ 'ਤੇ ਪਹੁੰਚ ਜਾਂਦੇ ਹਾਂ। ਅਤੇ ਜਦੋਂ ਕਹਿੰਦੇ ਨੇ ਐਪਲ ਯਾਨੀ ਕਿ ਆਈਫੋਨ ਦੁਨੀਆ ਦੇ ਵਿੱਚ ਆਇਆ ਤਾਂ ਹਰ ਪਾਸੇ ਦੁਨੀਆ ਦੇ ਹਰ ਇੱਕ ਵਰਗ ਦੇ ਵਿੱਚ ਇੱਕ ਤਹਿਲਕਾ ਮੱਚ ਗਿਆ। ਅਤੇ ਤਕਰੀਬਨ ਰੇਡੀਓ ਚੰਨ ਪਰਦੇਸੀ ਦੇ ਸਾਰੇ ਸਰੋਤਿਆਂ ਨੂੰ ਦੱਸਦਾ ਜੀ, ਤਕਰੀਬਨ 1 ਬਿਲੀਅਨ ਤੋਂ ਵੱਧ ਜਿਹੜੇ ਐਪਲ ਫੋਨ ਉਹ ਵਿਕ ਚੁੱਕੇ ਨੇ। ਪਰ ਇੱਥੇ ਸਭ ਤੋਂ ਵੱਡੀ ਹੈਰਾਨੀ ਵਾਲੀ ਅਤੇ ਸੋਚ ਵਿਚਾਰਨ ਕਰਨ ਵਾਲੀ ਗੱਲ ਇਹ ਹੈ ਕਿ ਜਿਹੜੇ ਐਪਲ ਕੰਪਨੀ ਦੇ ਮਾਲਕ ਨੇ ਸਟੀਵ ਜੌਬਸ, ਉਹਨਾਂ ਵੱਲੋਂ ਆਪਣੇ ਪੁੱਤਰ ਨੂੰ ਵੀ ਆਈਫੋਨ ਯੂਜ਼ ਕਰਨ ਨਹੀਂ ਦਿੱਤਾ ਗਿਆ। ਬਿਲਕੁਲ ਜੀ, ਇਹ ਬਹੁਤ ਵੱਡੀ ਗੱਲ ਹੈ, ਸੋਚ ਵਿਚਾਰ ਕਰਨ ਵਾਲੀ ਹੈ ਵੀ ਜਿਸ ਕੰਪਨੀ ਦੇ ਮਾਲਕ ਨੇ ਪੂਰੀ ਦੁਨੀਆ ਦੇ ਵਿੱਚ ਆਈਫੋਨ ਦੀ ਐਸੀ ਲੱਤ ਲਾਈ, ਹਰ ਇੱਕ ਪਰਿਵਾਰ ਦਾ ਬੱਚਾ ਜੋ ਅੱਜ ਦੇ ਸਮੇਂ ਦੇ ਵਿੱਚ ਹੈ ਉਹ ਸਭ ਤੋਂ ਪਹਿਲਾਂ ਆਪਣੇ ਹੱਥ ਦੇ ਵਿੱਚ ਆਈਫੋਨ ਦੇਖਣਾ ਚਾਹੁੰਦਾ, ਅਤੇ ਫਿਰ ਭਾਵੇਂ ਉਸ ਪਰਿਵਾਰ ਦੇ ਕਿਸੇ ਵੀ ਪਰਿਵਾਰਿਕ ਮੈਂਬਰ ਨੂੰ ਜਾਂ ਉਸ ਆਪਣਾ ਉਹ ਕਹਿੰਦੇ ਨੇ ਜਿਵੇਂ ਗੀਤ ਚੱਲਿਆ ਸੀ ਜੱਟ ਵਰਗਾ ਫੋਰਡ ਟਰੈਕਟਰ ਵੇਚ ਕੇ ਉਸ ਆਪਣੇ ਪੁੱਤਰ ਦੀ ਡਿਮਾਂਡ ਪੂਰੀ ਕਰਕੇ ਉਸ ਨੂੰ ਆਈਫੋਨ ਕਿਉਂ ਨਾ ਲੈ ਕੇ ਦੇਣਾ ਪਵੇ, ਪਰ ਉਹ ਲੈ ਕੇ ਦਿੰਦਾ। ਪਰ ਇਹ ਗੱਲ ਸੋਚ ਵਿਚਾਰ ਕਰਨ ਵਾਲੀ ਹੈ ਕਿ ਸਟੀਵ ਜੌਬਸ ਵੱਲੋਂ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਵੀ ਆਈਫੋਨ ਯੂਜ਼ ਕਰਨ ਕਿਉਂ ਨਹੀਂ ਦਿੱਤਾ ਗਿਆ। ਉਹ ਤਕਰੀਬਨ ਹਰ ਵਰਗ ਉਹ ਮੋਬਾਈਲ ਉੱਤੇ ਹੀ ਕੰਮ ਕਰਦੇ ਨੇ, ਪਰ ਉਹ ਇਸ ਟੈਕਨੋਲੋਜੀ ਉੱਤੇ ਕੰਮ ਕਰਦੇ ਨੇ ਕਿ ਆਪਾਂ ਲੋਕਾਂ ਨੂੰ ਕਿਸ ਤਰ੍ਹਾਂ ਹੋਰ ਬਿਜ਼ੀ ਰੱਖਣਾ, ਕੈਸੀਆਂ ਕੈਸੀਆਂ ਆਪਾਂ ਐਪਲੀਕੇਸ਼ਨਸ ਬਣਾਈਏ ਜਿਸ ਤੋਂ ਵਿੱਚੋਂ ਹਰ ਇੱਕ ਇਨਸਾਨ ਨਿਕਲ ਨਾ ਸਕੇ। ਅਤੇ ਜੇਕਰ ਆਪਾਂ ਆਮ ਆਪਣੀ ਗੱਲ ਕਰਨੀ ਡੇਲੀ ਰੂਟੀਨ ਵਾਲੀ, ਮੰਨ ਲਓ ਕੋਈ ਬੰਦਾ ਘੱਟ ਫੋਨ ਯੂਜ਼ ਕਰਦਾ, ਪਰ ਹਰ ਇੱਕ ਇਨਸਾਨ ਜਦੋਂ ਸਵੇਰੇ ਉੱਠਦਾ ਉਸ ਵਕਤ ਵੀ ਉੱਠਦੇ ਸਾਰ ਸਭ ਤੋਂ ਪਹਿਲਾਂ ਉਹ ਫੋਨ ਚੱਕਦਾ, ਅਤੇ ਜਦੋਂ ਉਹ ਸੌਂਦਾ ਤਾਂ ਸੌਣ ਦੇ ਸਮੇਂ ਮੈਨੂੰ ਲੱਗਦਾ ਵੀ ਸੌਣ ਤੋਂ ਪਹਿਲਾਂ ਤਕਰੀਬਨ 98% ਲੋਕ ਨੇ ਜਿਹੜੇ ਆਪਣੇ ਸੌਣ ਤੋਂ ਪਹਿਲਾਂ ਆਪਣੇ ਮੋਬਾਈਲ ਫੋਨ ਦੀ ਯੂਜ਼ ਕਰਦੇ ਨੇ। ਤਕਰੀਬਨ ਉਹ ਘੱਟੋ ਘੱਟ 10 ਮਿੰਟ ਤੋਂ ਲੈ ਕੇ 1 ਘੰਟਾ ਆਪਣੇ ਸੌਣ ਤੋਂ ਪਹਿਲਾਂ ਉਸ ਮੋਬਾਈਲ ਫੋਨ ਦੀ ਵਰਤੋਂ ਕਰਦੇ ਨੇ। ਉਸ ਵਰਤੋਂ ਨੂੰ ਆਪਾਂ ਕਿਵੇਂ ਕਰਦੇ ਹਾਂ, ਉਸ ਵਰਤੋਂ ਦੀ ਆਪਾਂ ਕਿਸ ਤਰ੍ਹਾਂ, ਕਿਉਂਕਿ ਕਿਤੇ ਨਾ ਕਿਤੇ ਅਸੀਂ ਆਪਣੀ ਕੋਈ ਵੀ ਫੋਟੋ ਖਿੱਚਦੇ ਹਾਂ ਤਾਂ ਹਰ ਇੱਕ ਇਨਸਾਨ ਨੂੰ ਪਤਾ ਵੀ ਹਰ ਇੱਕ ਇਨਸਾਨ ਦੀ ਫੋਟੋ ਕੈਸੀ ਆਈ ਹੈ ਜਾਂ ਕਿਸ ਤਰ੍ਹਾਂ ਆਈ ਹੈ। ਪਰ ਅਸੀਂ ਆਪਣੇ ਫੋਨ ਦੇ ਵਿੱਚ ਆਈਆਂ ਐਸੀਆਂ ਐਸੀਆਂ ਐਪਸ ਦੇ ਯੂਜ਼ ਕਰਕੇ ਉਸ ਫੋਟੋ ਨੂੰ ਇੰਨਾ ਵਧੀਆ ਖੂਬਸੂਰਤ ਬਣਾ ਲੈਂਦੇ ਹਾਂ, ਫਿਰ ਜਦੋਂ ਅਸੀਂ ਉਸ ਫੋਟੋ ਨੂੰ ਅਪਲੋਡ ਕਰਦੇ ਹਾਂ ਜਾਂ ਕਿਸੇ ਦੀ ਫੋਟੋ ਨੂੰ ਦੇਖਦੇ ਹਾਂ, ਫਿਰ ਕਿਤੇ ਨਾ ਕਿਤੇ ਸੋਚ ਵਿਚਾਰ ਕਰਦੇ ਹਾਂ ਵੀ ਇਹਦੀ ਫੋਟੋ ਬਹੁਤ ਜ਼ਿਆਦਾ ਸੋਹਣੀ ਹੈ। ਪਰ ਸੱਚੀ ਇਹ ਨਹੀਂ ਸੋਚਦੇ ਵੀ ਇਹ ਕਿਤੇ ਨਾ ਕਿਤੇ ਇਸ ਅੱਜ ਦੇ ਸਮੇਂ ਦੀ ਟੈਕਨੋਲੋਜੀ ਦਾ ਫਾਇਦਾ ਲੈ ਕੇ ਉਸ ਫੋਟੋ ਨੂੰ ਵਰਤੋਂ ਦੇ ਵਿੱਚ ਲਿਆਂਦਾ ਗਿਆ, ਉਸ ਫੋਟੋ ਦੇ ਉੱਤੇ ਕੰਮ ਕੀਤਾ ਗਿਆ। ਪਰ ਜਦੋਂ ਆਪਾਂ ਹਰ ਇੱਕ ਇਨਸਾਨ ਨੂੰ ਜਿਸ ਨੂੰ ਵੀ ਅਸੀਂ ਹਰ ਰੋਜ਼ ਮਿਲਦੇ ਹਾਂ ਉਸਦੀ ਫੋਟੋ ਨੂੰ ਵੀ ਅਸੀਂ ਦੇਖ ਕੇ ਕਹਿੰਦੇ ਹਾਂ ਬਹੁਤ ਹੀ ਵਧੀਆ ਫੋਟੋ ਹੈ, ਬਾ ਕਮਾਲ ਫੋਟੋ ਹੈ, ਪਰ ਆਪਾਂ ਨੂੰ ਪਤਾ ਹੁੰਦਾ ਕਿ ਉਸ ਇਨਸਾਨ ਦੇ ਮੂੰਹ ਦੇ ਉੱਤੇ ਵੀ ਇੱਕ ਠੋਡੀ ਕੋਲ ਇੱਕ ਤਿਲ ਵੀ ਹੁੰਦਾ ਸੀ, ਪਰ ਉਹ ਫੋਟੋ ਦੇ ਵਿੱਚ ਉਸ ਤਿਲ ਨੂੰ ਵੀ ਚੱਕ ਦਿੰਦਾ। ਪਰ ਕਿਤੇ ਨਾ ਕਿਤੇ ਸਿਰਫ ਅਤੇ ਸਿਰਫ ਇੱਕ ਸਟੇਟਸ ਸਿੰਬਲ ਯਾਨੀ ਕਿ ਨੋਟੀਫਿਕੇਸ਼ਨ ਜਦੋਂ ਵੀ ਸਾਡੇ ਫੋਨ ਦੇ ਉੱਤੇ ਆਉਂਦਾ, ਅਸੀਂ ਜਦੋਂ ਵੀ ਉਹ ਟਿੰਗ ਕਰਕੇ ਇੱਕ ਬੈੱਲ ਵੱਜਦੀ ਹੈ ਨਾ ਨੋਟੀਫਿਕੇਸ਼ਨ ਦੀ, ਤਾਂ ਅਸੀਂ ਨਾਲ ਦੀ ਨਾਲ ਝੱਟ ਫੋਨ ਚੱਕ ਲੈਂਦੇ ਹਾਂ ਭਾਵੇਂ ਅਸੀਂ ਆਪਣੀ ਰੋਟੀ ਖਾਂਦੇ ਹੋਈਏ। ਅਤੇ ਜੇਕਰ ਅਸੀਂ ਪਹਿਲਾਂ ਗੱਲ ਕਰੀਏ, ਜਦੋਂ ਵੀ ਆਪਾਂ ਘਰਾਂ ਦੇ ਵਿੱਚ ਰੋਟੀ ਖਾਂਦੇ ਸੀ ਤਾਂ ਆਪਾਂ ਰੋਟੀ ਖਾਣ ਲੱਗੇ ਕੋਈ ਗੱਲਬਾਤ ਨਹੀਂ ਕਰਦੇ ਹੁੰਦੇ ਸੀ, ਕਿਉਂਕਿ ਸਾਨੂੰ ਬਚਪਨ ਤੋਂ ਹੀ ਇਹ ਸਿਖਾਇਆ ਗਿਆ ਸੀਗਾ ਕਿ ਰੋਟੀ ਨੂੰ ਇੰਨੇ ਵਾਰੀ ਚੱਬੋ, ਫਿਰ ਉਹ ਆਪਣਾ ਪੂਰਾ ਕੰਮ ਕਰਦੀ ਹੈ ਅਤੇ ਆਪਣੇ ਸਰੀਰ ਦੇ ਵਿੱਚ ਤਾਕਤ ਦਿੰਦੀ ਹੈ। ਅਤੇ ਮੈਨੂੰ ਲੱਗਦਾ ਵੀ ਅੱਜ ਜਿੰਨੇ ਵੀ ਤੰਦਰੁਸਤ ਸਰੀਰ ਨੇ ਉਹ ਉਸ ਸਮੇਂ ਦੀਆਂ ਖੁਰਾਕਾਂ ਕੰਮ ਆ ਰਹੀਆਂ ਨੇ, ਅਤੇ ਕਿਤੇ ਨਾ ਕਿਤੇ ਜਿਹੜੇ ਅੱਜ ਦੇ ਬੱਚੇ ਨੇ ਉਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਵਾਂਝੇ ਹੁੰਦੇ ਜਾਂਦੇ ਨੇ। ਸਿਰਫ ਅਤੇ ਸਿਰਫ ਉਹ ਆਪਣਾ 100% ਧਿਆਨ ਉਸ ਮੋਬਾਈਲ ਵੱਲ ਦਿੰਦੇ ਨੇ, ਉਸ ਰੇਡੀਏਸ਼ਨ ਦਾ ਉਹਨਾਂ ਦੇ ਸਰੀਰਾਂ ਦੇ ਉੱਤੇ ਹਰ ਇੱਕ ਇਨਸਾਨ ਨੂੰ ਪਤਾ ਵੀ ਕਿੰਨਾ ਮਾੜਾ ਅਸਰ ਹੋ ਰਿਹਾ। ਅਤੇ ਦੁਨੀਆ ਦੇ ਵਿੱਚ ਕਹਿੰਦੇ ਨੇ ਹਰ ਇੱਕ ਇਨਸਾਨ ਨੂੰ ਕੋਈ ਨਾ ਕੋਈ ਚੇਚਕ ਲੱਗੀ ਹੁੰਦੀ ਹੈ, ਚੇਚਕ ਤੋਂ ਭਾਵ ਜਾਣੀ ਕਿ ਹਰ ਇੱਕ ਇਨਸਾਨ ਦੀ ਕੋਈ ਨਾ ਕੋਈ ਆਦਤ ਹੁੰਦੀ ਹੈ ਜਾਂ ਕੋਈ ਮਜਬੂਰੀ ਲਾ ਲਓ, ਕਿਸੇ ਵੀ ਢੰਗ ਨਾਲ ਉਸ ਤਰੀਕ ਨੂੰ ਲਾ ਲਓ, ਉਸ ਨੂੰ ਭਾਵੇਂ ਕਿਤੇ ਗੀਤ ਸੁਣਨੇ ਪਸੰਦ ਲੱਗਦੇ ਹੋਣ,
ਭਾਵੇਂ ਮੇਰੇ ਵਰਗਾ ਕੋਈ ਇਨਸਾਨ ਹੋਵੇ ਜਿਨ੍ਹਾਂ ਨੂੰ ਰੇਡੀਓ ਚੰਨ ਪਰਦੇਸੀ ਅਤੇ ਆਪਣੇ ਸੋਹਣੇ ਸੋਹਣੇ ਪਿਆਰੇ ਪਿਆਰੇ ਸਰੋਤਿਆਂ ਦੇ ਨਾਲ ਗੱਲਬਾਤ ਜਾਂ ਕੁਛ ਆਪਣੇ ਸਰੋਤਿਆਂ ਨੂੰ ਐਸੇ ਐਸੇ ਟੋਪਿਕਾਂ ਦੇ ਉੱਤੇ ਗੱਲਬਾਤ ਕਰਕੇ ਵਿਚਾਰ ਵਟਾਂਦਰਾ ਕਰਨ ਦਾ ਚੇਚਕ ਲੱਗੀ ਹੋਵੇ ਵੀ ਤਾਂ ਜੋ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਕਿਤੇ ਨਾ ਕਿਤੇ ਵਧੀਆ ਮੈਸੇਜ ਦੇ ਸਕੀਏ ਅਤੇ ਉਹ ਚੇਚਕ ਹੋਵੇ ਅਤੇ ਜਾਂ ਫਿਰ ਕਈ ਇਨਸਾਨ ਹੁੰਦੇ ਨੇ ਉਹਨਾਂ ਨੂੰ ਜ਼ਿਆਦਾਤਰ ਸਿਗਰਟ ਪੀਣ ਦੀ ਅਤੇ ਜਾਂ ਫਿਰ ਕਈਆਂ ਨੂੰ ਸ਼ਰਾਬ ਪੀਣ ਦੀ ਅਤੇ ਜਾਂ ਫਿਰ ਕਈਆਂ ਨੂੰ ਸਭ ਤੋਂ ਵੱਧ ਜਿਹੜੀ ਚੇਚਕ ਹੈ ਜੀ ਉਹ ਹੈ ਸਮਾਰਟਫੋਨ ਦੀ। ਕਹਿੰਦੇ ਨੇ ਇੱਕ ਸਰਵੇ ਮੁਤਾਬਕ ਇੱਕ ਇਨਸਾਨ ਨੇ ਆਪਣੀ ਫੇਸਬੁੱਕ ਦੇ ਉੱਤੇ ਮੈਸੇਜ ਪਾਇਆ ਸੀ ਕਿ ਬਹੁਤ ਵਧੀਆ ਸੀ ਕਿ ਵੀ ਜੇਕਰ ਕਿਸੇ ਇਨਸਾਨ ਨੂੰ ਸਿਗਰਟ ਜਾਂ ਫਿਰ ਸ਼ਰਾਬ ਪੀਣ ਦੀ ਆਦਤ ਹੈ ਨਾ ਤਾਂ ਸ਼ਰਾਬ ਉਸਦੇ ਫੇਫੜਿਆਂ ਨੂੰ ਤਾਂ ਅਸਰ ਕਰਦੀ ਹੈ ਅਤੇ ਸਿਗਰਟ ਵੀ ਉਸਦੇ ਫੇਫੜਿਆਂ ਨੂੰ ਹੀ ਸਭ ਅਸਰ ਕਰਦੀ ਹੈ। ਜਾਣੀ ਕਿ ਕੁੱਲ ਮਿਲਾ ਕੇ ਜੇ ਇਹ ਦੋਨੇ ਚੀਜ਼ਾਂ ਦਾ ਨੈਗੇਟਿਵ ਸੋਚਿਆ ਜਾਵੇ ਤਾਂ ਇਹ ਕਿਡਨੀ ਅਤੇ ਜਾਂ ਫਿਰ ਫੇਫੜਿਆਂ ਨੂੰ ਖਰਾਬ ਕਰਦੀ ਹੈ। ਪਰ ਜਿਹੜਾ ਮੋਬਾਈਲ ਫੋਨ ਜਾਂ ਸਮਾਰਟਫੋਨ ਸਾਡੇ ਹੱਥਾਂ ਦੇ ਵਿੱਚ ਸਾਰਾ ਦਿਨ ਰਹਿੰਦਾ ਉਹ ਪੂਰੇ ਦਾ ਪੂਰਾ ਸਾਡੀ ਜ਼ਿੰਦਗੀ ਦੇ ਉੱਤੇ ਅਸਰ ਪਾ ਰਿਹਾ। ਸਭ ਤੋਂ ਵੱਧ ਸਾਡੀ ਜ਼ਿੰਦਗੀ ਦੇ ਵਿੱਚ ਉਹ ਰੇਡੀਏਸ਼ਨ ਦੇ ਕੇ ਸਾਡੀ ਹਰ ਇੱਕ ਬੋਡੀ ਦੇ ਪਾਰਟ ਨੂੰ ਕਿਤੇ ਨਾ ਕਿਤੇ ਕਮਜ਼ੋਰ ਕਿਤੇ ਨਾ ਕਿਤੇ ਵੀਕ ਜ਼ਰੂਰ ਕਰ ਰਿਹਾ। ਤੁਸੀਂ ਅਕਸਰ ਦੇਖਿਆ ਹੋਊਗਾ ਵੀ ਜਿਹੜੇ ਬੰਦੇ ਗੇਮਾਂ ਖੇਡਦੇ ਨੇ ਬਹੁਤ ਪਹਿਲਾਂ, ਹੁਣ ਪਬਜੀ ਵਰਗੀਆਂ ਗੇਮਾਂ ਸੀ ਜਿਹਦੇ ਵਿੱਚ ਅਸੀਂ ਦੇਖਿਆ ਸੀ ਕਿ ਕਈ ਬੱਚਿਆਂ ਨੇ ਆਪਣੀ ਜ਼ਿੰਦਗੀ ਗਵਾ ਲਈ। ਪਰ ਅਸੀਂ ਇਸ ਚੀਜ਼ ਤੋਂ ਜਾਣੂ ਹੋਣ ਦੇ ਬਾਵਜੂਦ ਵੀ ਅਸੀਂ ਕਈ ਵਾਰ ਉਹ ਗੱਲਾਂ ਨੂੰ ਕੁਛ ਸਮੇਂ ਤੱਕ ਚੇਤੇ ਰੱਖਦੇ ਹਾਂ, ਫਿਰ ਅਸੀਂ ਉਹਨਾਂ ਤੋਂ ਬਾਅਦ ਭੁੱਲ ਜਾਂਦੇ ਹਾਂ ਕਿਤੇ ਨਾ ਕਿਤੇ। ਬਾਬੇ ਨਾਨਕ ਨੇ ਵੀ ਕਿਹਾ ਸੀ ਕਿ ਨਾਨਕ ਦੁਖੀਆ ਸਭ ਸੰਸਾਰ, ਹਰ ਇੱਕ ਇਨਸਾਨ ਕਿਤੇ ਨਾ ਕਿਤੇ ਕਿਸੇ ਵੀ ਢੰਗ ਰਾਹੀਂ ਦੁਖੀ ਜ਼ਰੂਰ ਹੈ, ਪਰ ਉਹ ਕਿਤੇ ਨਾ ਕਿਤੇ ਉਸ ਦੁਖੀ ਦਾ ਇਜ਼ਹਾਰ ਨਹੀਂ ਕਰ ਪਾਉਂਦਾ ਕਿਉਂਕਿ ਉਹ ਆਪਣਿਆਂ ਦੇ ਨਾਲ ਕਿਤੇ ਨਾ ਕਿਤੇ ਗੱਲਬਾਤ ਨਹੀਂ ਕਰ ਸਕਦਾ। ਇਸੇ ਕਰਕੇ ਹਰ ਇੱਕ ਇਨਸਾਨ ਨੂੰ ਆਪਣੇ ਨਾਲ ਗੱਲਾਂ ਵਿਚਾਰਾਂ ਕਰਦੇ ਰਹੋ ਕਿਉਂਕਿ ਕਿਤੇ ਨਾ ਕਿਤੇ ਉਹ ਗੱਲਾਂ ਬਾਤਾਂ ਕਿਸੇ ਵੀ ਦੀ ਜ਼ਿੰਦਗੀ ਨੂੰ ਵੀ ਬਚਾ ਸਕਦੀਆਂ ਨੇ। ਅਤੇ ਮੋਬਾਈਲ ਦੀ ਗੱਲ ਸੀਗੀ ਜੀ, ਵੱਖ ਵੱਖ ਤਰ੍ਹਾਂ ਦੀਆਂ ਐਪਲੀਕੇਸ਼ਨਸ ਆਉਂਦੀਆਂ ਨੇ। ਜੇਕਰ ਆਪਾਂ ਸਭ ਤੋਂ ਵੱਡੀ ਮੋਬਾਈਲ ਦੀ ਐਪਲੀਕੇਸ਼ਨ ਵਟਸਐਪ ਦੀ ਗੱਲ ਕਰੀਏ ਤਾਂ ਵਟਸਐਪ ਦੇ ਉੱਤੇ ਅੱਜ ਤੱਕ ਤਕਰੀਬਨ 3.5 ਬਿਲੀਅਨ ਉਹਦੇ ਸਬਸਕ੍ਰਾਈਬਰ ਹੋ ਚੁੱਕੇ ਨੇ, ਜਿਹੜੇ ਇਸ ਵਕਤ ਇਕੱਲੇ ਭਾਰਤ ਦੀ ਗੱਲ ਕਰ ਰਿਹਾ ਮੈਂ। ਇਹ ਭਾਰਤ ਦੇ ਵਿੱਚ ਯਾਨੀ ਕਿ ਵਟਸਐਪ ਦੀ ਵਰਤੋਂ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਜਿਹੜੀ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਵਰਤੋਂ ਇਸ ਸਮੇਂ ਇਸ ਐਪਲੀਕੇਸ਼ਨ ਦੀ ਡਿਜੀਟਲ ਮਾਧਿਅਮ ਰਾਹੀਂ ਭਾਰਤ ਦੇ ਵਿੱਚ ਕੀਤੀ ਜਾਂਦੀ ਹੈ। ਅਤੇ ਦੂਸਰੇ ਨੰਬਰ 'ਤੇ ਬ੍ਰਾਜ਼ੀਲ, ਅਤੇ ਬ੍ਰਾਜ਼ੀਲ ਦੇ ਵਿੱਚ ਤੁਸੀਂ ਸਾਰੇ ਸੁਣ ਕੇ ਹੈਰਾਨ ਹੋਵੋਗੇ ਵੀ ਜੇਕਰ ਭਾਰਤ ਦੇ ਵਿੱਚ 3.5 ਬਿਲੀਅਨ ਲੋਕ ਇਸ ਦੀ ਵਰਤੋਂ ਕਰਦੇ ਨੇ ਤਾਂ ਬ੍ਰਾਜ਼ੀਲ ਦੇ ਵਿੱਚ ਸਿਰਫ ਅਤੇ ਸਿਰਫ 99 ਬਿਲੀਅਨ ਲੋਕ ਇਸ ਦੀ ਵਰਤੋਂ ਕਰਦੇ ਨੇ। ਹੁਣ ਤੁਸੀਂ ਇਸ ਦਾ ਫਰਕ ਲਗਾ ਲਓ ਵੀ ਕਿੰਨਾ ਫਰਕ ਹੈ ਕਿ ਹਰ ਇੱਕ ਇਨਸਾਨ ਆਪਣੇ ਸਮੇਂ ਦਾ ਅਤੇ ਉਸ ਸਮੇਂ ਦੇ ਵਿੱਚ ਜਿਹੜੇ ਅੱਜ ਦੇ ਮੁਲਕਾਂ ਦੇ ਵਿੱਚ ਜਿਸ ਦੇ ਵਿੱਚ ਟੈਕਨੋਲੋਜੀ ਆਈ ਸੀ ਉਸ ਦੇ ਵਿੱਚ ਕਿੱਦਾਂ ਦਾ ਯੂਜ਼ ਕੀਤਾ ਜਾਂਦਾ। ਜੇਕਰ ਆਪਾਂ ਗੱਲ ਕਰੀਏ ਨਾ ਵੀ ਪਹਿਲਾਂ ਭਾਰਤ ਦੇ ਲੋਕ ਜਾਂ ਭਾਰਤ ਦਾ ਕੁਛ ਸਮਾਂ ਹੈ ਬਹੁਤ ਹੀ ਅੰਗਰੇਜ਼ਾਂ ਦੇ ਅਧੀਨ ਰਿਹਾ, ਪਰ ਉਹ ਅੰਗਰੇਜ਼ਾਂ ਦੇ ਅਧੀਨ ਹੋਣ ਤੋਂ ਬਾਅਦ ਆਪਾਂ ਆਜ਼ਾਦੀ ਤਾਂ ਲੈ ਲਈ, ਪਰ ਅੱਜ ਕਿਤੇ ਨਾ ਕਿਤੇ ਅਸੀਂ ਅੱਜ ਜੇਕਰ ਆਪਣੀ ਆਜ਼ਾਦੀ ਖੋ ਚੁੱਕੇ ਹਾਂ ਉਹ ਆਪਣੇ ਹੀ ਮੋਬਾਈਲਾਂ ਤੋਂ ਖੋ ਚੁੱਕੇ ਹਾਂ। ਹਰ ਵਕਤ ਅਸੀਂ ਅੱਜ ਆਪਣੇ ਨੋਟੀਫਿਕੇਸ਼ਨ ਫੇਸਬੁੱਕ, ਟਵੀਟਰ, ਇੰਸਟਾਗ੍ਰਾਮ, ਐਸੀਆਂ ਕਈ ਹੋਰ ਸਾਧਨ ਨੇ ਜਿਨ੍ਹਾਂ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਨੂੰ ਲੱਭਦੇ ਫਿਰਦੇ ਹਾਂ, ਕਿਤੇ ਨਾ ਕਿਤੇ ਅਸੀਂ ਉਸ ਨੂੰ ਝਾਕਦੇ ਰਹਿੰਦੇ ਹਾਂ। ਫੇਸਬੁੱਕ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ 380 ਬਿਲੀਅਨ ਲੋਕ ਫੇਸਬੁੱਕ ਦੀ ਵਰਤੋਂ ਕਰਦੇ ਨੇ ਅਤੇ ਇੱਕ ਅਨੁਮਾਨ ਲਗਾਇਆ ਗਿਆ ਜੀ ਕਿ 2023 ਤੱਕ 450 ਬਿਲੀਅਨ ਜਿਹੜੇ ਭਾਰਤ ਦੇ ਲੋਕ ਇਸ ਦੀ ਵਰਤੋਂ ਕਰਨ ਲੱਗ ਜਾਣਗੇ। ਅਤੇ ਜੇਕਰ ਹਰ ਇੱਕ ਇਨਸਾਨ ਤਕਰੀਬਨ ਆਪਣੀ ਜ਼ਿੰਦਗੀ ਦਾ ਵੱਧ ਤੋਂ ਵੱਧ ਸਮਾਂ ਉਹ ਮੋਬਾਈਲ ਨੂੰ ਦੇ ਰਿਹਾ। ਕੁਛ ਇਨਸਾਨ ਨੇ ਜਿਹੜੇ ਬਹੁਤ ਵਧੀਆ ਢੰਗ ਨਾਲ ਇਸ ਚੀਜ਼ ਦੀ ਫਾਇਦਾ ਵੀ ਲੈ ਰਹੇ ਨੇ। ਮੰਨ ਲਓ ਕਿਸੇ ਨਾ ਕਿਸੇ ਬਾਹਰਲੇ ਮੁਲਕ 'ਚ, ਜਿਵੇਂ ਪਹਿਲਾਂ ਵਰਿੰਦਰ ਪੂਜੀ ਨੇ ਗੱਲਬਾਤ ਕੀਤੀ ਵੀ ਜਦੋਂ ਉਹ ਆਪਣੀ ਫੈਮਿਲੀ ਦੇ ਨਾਲ ਵੀਡੀਓ ਗੱਲਬਾਤ ਕਰਦੇ ਨੇ ਤਾਂ ਉਸ ਪਰਿਵਾਰ ਨੂੰ ਅਤੇ ਉਸ ਗਏ ਭਾਰਤ ਤੋਂ ਬਾਹਰ ਗਏ ਹੋਏ ਇਨਸਾਨ ਨੂੰ ਇਸ ਤਰ੍ਹਾਂ ਲੱਗਦਾ ਵੀ ਅਸੀਂ ਇਕੱਠੇ ਹੀ ਬੈਠੇ ਹਾਂ। ਅਤੇ ਬਿਲਕੁਲ
ਕਿਤੇ ਨਾ ਕਿਤੇ ਇਸ ਦਾ ਜਿਨ੍ਹਾਂ ਨੇ ਵੀ ਚੰਗੇ ਤਰੀਕੇ ਨਾਲ ਫਾਇਦਾ ਲੈਣਾ ਉਹਨਾਂ ਨੇ ਲੈ ਹੀ ਲੈਣਾ, ਪਰ ਜਿਨ੍ਹਾਂ ਤੋਂ ਵੱਧ ਇਸ ਦਾ ਮਾੜਾ ਅਸਰ ਸਾਡੇ ਆਉਣ ਵਾਲੇ ਭਵਿੱਖ ਦੇ ਉੱਤੇ ਬਹੁਤ ਜ਼ਿਆਦਾ ਪੈ ਰਿਹਾ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਤੁਸੀਂ ਆਪਣੇ ਵਿਚਾਰਾਂ ਦੀ ਸਾਂਝ ਰੇਡੀਓ ਚੰਨ ਪਰਦੇਸੀ ਦੇ ਮਾਧਿਅਮ ਰਾਹੀਂ ਜ਼ਰੂਰ ਦਿਓ, ਅਤੇ ਨਾਲ ਨਾਲ ਰੇਡੀਓ ਚੰਨ ਪਰਦੇਸੀ 'ਤੇ ਤੁਸੀਂ ਕਿਸੇ ਵੀ ਕੰਮਕਾਰ ਦੀ ਐਡਵਰਟਾਈਜ਼ਮੈਂਟ ਕਰਨਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ ਜੀ ਦਰਸ਼ਨ ਵਸਰਾਓ ਜੀ ਨੂੰ 855-559-99, ਅਤੇ ਨਾਲ ਨਾਲ ਗੱਲਬਾਤ ਕਰ ਸਕਦੇ ਜੀ ਸਰਵਨ ਟਿਵਾਣਾ ਜੀ ਦੇ ਨਾਲ 219-670-4579। ਆਪਣੇ ਕਿਸੇ ਵੀ ਕੰਮਕਾਰ ਦੀ ਐਡਵਰਟਾਈਜ਼ਮੈਂਟ ਰੇਡੀਓ ਚੰਨ ਪਰਦੇਸੀ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਤੁਸੀਂ ਦੇਣ ਵਾਸਤੇ ਇਹਨਾਂ ਦੇ ਨਾਲ ਰਾਬਤਾ ਕਰ ਸਕਦੇ ਹੋ। ਅਤੇ ਹੁਣ ਜੀ ਉਹ ਸਮੇਂ ਦੀ ਰਫ਼ਤਾਰ ਆਪਣੀ ਤੇਜ਼ੀ ਦੇ ਨਾਲ ਅੱਗੇ ਨੂੰ ਵੱਧਦੀ ਜਾ ਰਹੀ ਹੈ, ਸਮਾਂ ਸਾਨੂੰ ਅੱਗੇ ਇਜਾਜ਼ਤ ਨਹੀਂ ਦਿੰਦਾ। ਆਪਣਿਆਂ ਦੇ ਨਾਲ ਰਹੋ, ਕਿਤੇ ਨਾ ਕਿਤੇ ਜ਼ਿੰਦਗੀ ਤੁਹਾਡੀ ਹੈ, ਆਪਣੀ ਜ਼ਿੰਦਗੀ ਤੋਂ ਵੱਧ ਪਿਆਰੇ ਤੁਹਾਡੇ ਬੱਚੇ ਨੇ, ਉਹਨਾਂ ਦੇ ਭਵਿੱਖ ਬਾਰੇ ਜ਼ਰੂਰ ਸੋਚੋ। ਡਿਜੀਟਲ ਮਾਧਿਅਮ ਨੂੰ ਅਪਣਾਓ ਜ਼ਰੂਰ, ਪਰ ਇੰਨਾ ਵੀ ਨਾ ਅਪਣਾਓ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਤੋਂ ਵਾਂਝੇ ਕਰ ਲਈਏ। ਅਤੇ ਹੁਣ ਜਾਂਦੇ ਜਾਂਦੇ ਤੁਹਾਡੇ ਵਾਸਤੇ ਇਹ ਗੀਤ, ਜਿੱਥੇ ਖੁਸ਼ ਰਹੋ, ਜ਼ਿੰਦਗੀ ਜ਼ਿੰਦਾਬਾਦ, ਰੱਬ ਰਾਖਾ।